हुई ख्वाहिशें हैं, कुछ मंद मुस्कुराहटें, कुछ खोए हुए सपने हैं, कुछ सुकून भरे लम्हात, कुछ थमे हुए तूफान हैं, कुछ मध्यम सी बरसात, कुछ अनकहे अल्फाज हैं, कुछ ना समझ इशारे, कुछ उलझने हैं राहों में, कुछ कोशिशें बेहिसाब, बस इसी का नाम जिंदगी है। सत श्रीकाल, तुसी वेख रहे हो FYI मीडिया ते मैं हाँ तुहाडे नाल प्रवानिया नेजा ते साड़ी खास पेशकश वर्के चैप्टर्स टच्ड एंड अनटच्ड तुहाडा सारयां दा स्वागत है। अज जिस शख्सियत दे नाल इस खास एपीसोड दे विच मैं जिन्हां नूं तुहाडे रूबरू करवाउण जा रही हाँ वो किसे इंट्रोडक्शन दे मोहताज नहीं ने, उन्हां दा एक नाँ ही सिर्फ काफ़ी है। जदा मैं पहला कहा कि इसे दा नाँ जिंदगी है, कोशिशां, कुछ अधूरे सपने, कुछ तूफान, हर औकड़ नूं जिन्हां ने बखूबी तरीके दे नाल पार किया ते अपना नाँ इस परचम ते लहराया कि हर कोई उन्हां दी मिसाल दिंदा है। साडे नाल अज इस वर्के दे खास एपीसोड विच मौजूद ने पंजाब दी साबका मुख्यमंत्री बीबी रजिंदर कौर पठन। मैं बहुत बहुत स्वागत तुहाडा FYI मीडिया ते। वो एक औरत है, एक माँ है, एक धी है, एक पत्नी है ते एक भैन भी। वो एक फराक दिल है, वो एक साहसी शक्ति है, एक सम्मानित नागरिक है ते अपने आप विच एक पूरी कहानी भी। एंड एल्स शी इज़ एन अमेजिंगली वंडरफुल पर्सन। असी गल कर रहे हैं एक अजिही महिला दी, एक अजिही औरत दी जो है तो बिल्कुल साढ़े जही एक आम औरत, जिन्हां दे मेरे तुहाडे देश दुनिया दी तमाम औरतां वांग एक परिवार है, जिम्मेवारियां हन, बस अलग है तो उन्हां दी सोच, अलग है उन्हां दा नज़रिया, पुख्ताने उन्हां दे इरादे, इरादे कुछ कर गुजरन दे, हर औकड़ नूं फुल्लां विच तब्दील करन दे। साडे नाल अज वर्के दे इस खास एपीसोड विच जो शख्सियत हन वो इन सारी खूबियां तो भरपूर हन। साडे नाल हन अज एक उगी सियासतदान, कांग्रेस दी सीनियर आगू, पंजाब दी साबका मुख्यमंत्री बीबी रजिंदर कौर पठन। वैसे तो औरत नूं एक शक्ति दा रूप कहा जांदा है, लेकिन जदों इसे शक्ति को कुछ पावर आ जाए जा कह लो कुछ होर अथॉरिटी मिल जाए तो वह कुछ भी कर सकती है, हर बैरीकेड तोड़ के अपने लिए एक नवी दुनिया बना सकती है। तो कुछ अजिहा ही किया है बीबी रजिंदर कौर पठल ने। बीबी रजिंदर कौर पठल पंजाब की पहली महिला मुख्यमंत्री हैं, इतने तक कि भारत की 8वीं महिला मुख्यमंत्री होने का माण भी बीबी पठल को हासिल है। एक विधायक तो मुख्यमंत्री की कुर्सी ते पुजन तक का सफ़र बिल्कुल भी सौखा नहीं सी, राह विच बहुत मुश्किल आईया, बड़े उतार चढ़ाव वेखे, बड़े ही तुहाडी कुर्सी तो सड़न वाले भी तुसी वेखे, पर कदे भी हार नहीं मिली, कदे भी हौसलियां नूं टुटन नहीं दिता। इन सब चैलेंजेस नूं हसते हसते पार करके अपनी हर जिम्मेवारी नूं बखूबी पूरा किया। भावें किरदार एक धी दा होवे, एक पत्नी दा, एक नूह दा, एक माँ दा, जां एक सियासतदान दा, जो हर औरत दे लई एक मिसाल बनिया। अज FYI मीडिया ग्रुप इस बेमिसाल जज्बे ते हौसलियां दी मिसाल नूं सलाम करदा। मैं सब तो पहला जिक्र करा जदा मैं शुरुआत ही चिक्या बीबी रजिंदर कौर पत्तल एक ना ही काफ़ी है, लेकिन एक MLA तो साबका मुख्यमंत्री, पंजाब की पहली महिला मुख्यमंत्री होने का माण तुहानू हासिल है। उस सफ़र, लंबा सफ़र, वो जर्नी किदा की ताड़ी जर्नी रही एक विधायक तो एक मुख्यमंत्री का सफ़र एक महिला के तौर? जो कुछ 17 तुसीं शुरुआत दे विच बोली हैं जी, वो तकरीबन हर एक शायद संघर्ष करने वाली औरत दियां भी होण, तो मैं भी लगती है कि ये सारे मार्गों के पंध मैं भी तय किए हैं। तो इस सिचुएशन के होंगी होंगी इस ताकतों के नाल, हिम्मतों के नाल मैं उस थान पर परमात्मा ने मौका दिता जिथे अज तक कोई औरत नहीं पहुँच सकी सियासी पिड़ विच। लेकिन ये जड़ा भारतीय औरत दे बारे, मैं भी पंजाब दियां भारत दे विच रहने आ, ये तुहाडी तरह मैं भी पहले एक गल कहना चाहूँगी कि भारतीय औरत ने अज प्रूव करता दुनिया दे विच कि भारतीय औरत सिर्फ वो हुण पुरानी जिहड़ी परंपरा प्राचीन वस्ती सी कि औरत ने रोटी पकाउणी है, घर रहना है, बच्चे सामने है, तो जिहड़े पति ने उन्हां दे कोट पाउणा, उन्हां रुमाल फड़ाउणा, तो उन्हां दा टिफिन देना, ये तैयार करना है। अज औरत ने प्रूव करता कि इन्हां सारियां गल्लां दे नाल नाल
ਇੱਕ ਤਾਂ ਆਦਮੀ ਨੂੰ ਇਹ ਹੱਥ ਪਾ ਤੀ ਕਿ ਉਹ ਆਪਣੇ ਕੋਟ ਆਪੇ ਪਾਵੇ ਬਰਾਬਰ ਦੇ ਫੀਲਡਾਂ ਵਿੱਚ ਆ ਕੇ ਹਰ ਫੀਲਡ ਵਿੱਚ, ਚਾਹੇ ਉਹ ਤਦ ਤੇ ਪਹੁੰਚਣ ਦਾ ਹੋਵੇ, ਚਾਹੇ ਉਹ ਹਿੰਦੁਸਤਾਨ 'ਚ ਪ੍ਰਾਈਮ ਮਿਨਿਸਟਰ ਬਣਨ ਦਾ ਹੋਵੇ, ਚਾਹੇ ਉਹ ਕਿਸੇ ਤਰੀਕੇ ਦੇ ਜੱਜ ਬਣਨ ਦਾ, ਕਿਸੇ ਹੋਰ ਫੀਲਡ 'ਚ ਬਣਨ ਦਾ, ਸੋਸ਼ਲ ਤੌਰ 'ਤੇ, ਕਲਚਰਲ ਤੌਰ 'ਤੇ, ਸਮਾਜਿਕ ਤੌਰ 'ਤੇ, ਔਰ ਈਵਨ ਸਾਡੇ ਬਾਹਰਲੇ ਮੁਲਕਾਂ ਵਿੱਚ ਵੀ ਜਾ ਕੇ ਜਿੱਥੇ ਸਾਡੇ ਭਰਾ ਬਣੇ ਆ ਪੰਜਾਬੀ, ਕੁਛ ਨਾ ਕੁਛ ਉੱਥੇ ਔਰਤ ਨੇ ਉਹ ਮੰਜ਼ਿਲ ਪਾਰ ਕਰਕੇ ਪ੍ਰੂਵ ਕੀਤਾ ਕਿ ਭਾਰਤ ਦੀ ਅੱਜ ਦੀ ਔਰਤ ਬਹਾਦਰ ਹੈ ਔਰ ਜੋ ਉਤਾਲ ਦਿੰਦੀ ਹੈ ਕਰਦੀ ਹੈ। ਉਸੇ ਦੀ ਛੋਟੀ ਜਿਹੀ ਇੱਕ ਮੈਂ ਪੈਦਾਇਸ਼ ਲਾਓ ਕਿ ਮੈਂ ਵੀ ਇੱਕ ਪਿੰਡ ਦੇ ਤੱਪੜਾਂ 'ਤੇ ਬੈਠ ਕੇ ਪੜ੍ਹਨ ਵਾਲੀ, ਏਕਾ ਦੂਆ ਕਹਿਣ ਵਾਲੀ ਔਰਤ ਨੂੰ ਇੱਕ ਰੱਬ ਨੇ ਬਖਸ਼ਿਸ਼ ਬਖਸ਼ੀ, ਅੰਦਰ ਤੋਂ ਹਿੰਮਤ ਆਈਆਂ ਕਿ ਅਣਚਾਹੇ ਸਬਜੈਕਟ ਉੱਪਰ ਮੈਂ ਆਪਣੀ ਮੰਜ਼ਿਲ ਸਰ ਕੀਤੀ ਹੈ। ਉਹ MLA ਟਫ ਬਹੁਤ ਹੈ ਜੀ, ਬਿਲਕੁਲ ਆਸਾਨੀ ਨਾਲ ਨਹੀਂ ਮਿਲਿਆ ਸਾਰਾ ਕੁਛ, ਬਿਲਕੁਲ ਇੰਨੀ ਮੈਂ ਸਮਝਦੀ ਹਾਂ ਕਿ ਮੇਰੀ ਸਾਰੀ ਉਮਰ ਦਾ ਸੋਚ, ਸਾਰੀ ਉਮਰ ਦੇ ਸ਼ੌਕ, ਸਾਰੀ ਉਮਰ ਦੇ ਵਿੱਚ ਮੇਰੀਆਂ ਖੁਆਹਿਸ਼ਾਂ ਜੋ ਸੀ ਇਸ ਥਾਂ 'ਤੇ ਪਹੁੰਚਦਿਆਂ ਸਾਰੀਆਂ ਹੀ ਗੁਆਚ ਗਈਆਂ। ਇਸ ਲਈ ਇਹ ਚੀਜ਼ ਜਿਵੇਂ ਕਿਹਾ ਕਿ ਔਰਤ ਦੀ ਪਹਿਲਾਂ ਮੈਂ ਗੱਲ ਕੀਤੀ ਹੈ, ਭਾਰਤੀ ਔਰਤ ਕਦੇ ਸੁਰੰਡਰ ਨਹੀਂ ਕਰਦੀ ਹਾਲਾਤ ਨੂੰ। ਟਰੂ। ਅਤੇ ਮੈਨੂੰ ਵੀ ਪਤਾ ਹੈ ਕਿ ਜਦੋਂ ਮੈਂ MLA ਬਣੀ ਹਾਂ, ਜਿੱਥੋਂ ਤੱਕ ਮੇਰੀ ਲਾਈਫ ਦੀ ਸ਼ੁਰੂਆਤ ਪੁੱਛੀ ਹੈ ਜੀ, ਟੋਟਲੀ ਡਿਫਰੈਂਟ, ਕਾਲਜ 'ਚੋਂ ਪੜ੍ਹ ਕੇ ਆਈ ਹਾਂ ਅਤੇ ਅਗਲਾ ਸਪਨਾ ਜੋ ਲੜਕੀ ਦਾ ਹੁੰਦਾ ਕਿ ਸ਼ਾਦੀ ਕਰਕੇ ਜਾਵਾਂਗੇ। ਲੇਕਿਨ ਮੇਰੇ ਗੱਲ 'ਚ ਮੈਂ ਇਹਨੂੰ ਇਹੀ ਕਹਿੰਦੀ ਹਾਂ, ਲੋਕਾਂ ਤੋਂ ਸਿਆਸਤ ਵਿੱਚ ਭੱਜ ਭੱਜ ਜਾਂਦੇ ਹੈ, ਸਿਫਾਰਿਸ਼ਾਂ ਪਾਉਂਦੇ ਹੈ, ਮੈਂ ਰੋ ਕੇ ਗਈ ਸੀ ਔਰ ਮੈਨੂੰ ਪਤਾ ਸੀ ਕਿ ਮੇਰੀ ਜ਼ਿੰਦਗੀ ਦਾ ਹੁਣ ਇੱਕ ਤਰੀਕਾ ਟ੍ਰੈਂਡ ਚੇਂਜ ਹੋ ਜਾਣਾ, ਮੇਰੇ ਜਿਹੜੇ ਸ਼ੌਕ ਹਰ ਕੁੜੀ ਦੇ ਹੁੰਦੇ ਹੈ, ਇੱਕ ਪਰਸਨਲ ਲਾਈਫ ਕਿਤੇ ਨਾ ਕਿਤੇ ਗਵਾਚ ਜਾਣੀ ਆ। ਇੰਨੀ ਗਵਾਚ ਗਈ ਕਿ ਜਦੋਂ ਇਹ ਸੀ ਕਿ ਪਹਿਲਾਂ ਮੇਰੇ ਬਾਪ ਜਿਹੜੇ ਫਾਦਰ ਸੀ ਉਹ ਬੜੇ ਸਿੰਪਲ ਸਾਨੂੰ ਰੱਖਦੇ ਸੀਗੇ, ਭੜਕੀਲੇ ਕੱਪੜੇ ਨਹੀਂ ਪਾਉਣੇ, ਕੋਈ ਗਹਿਣਾ ਤਾਂ ਮਤਲਬ ਵੀ ਕੋਈ ਨਹੀਂ ਸੀ ਪਾਉਣਾ, ਅਤੇ ਮੈਨੂੰ ਇਹ ਸੀ ਕਿ ਇਸ ਤੋਂ ਮੈਨੂੰ ਆਜ਼ਾਦੀ ਮਿਲੂ, ਸ਼ਾਦੀ ਤੋਂ ਬਾਅਦ ਮੈਂ ਆਪਣੇ ਘਰ ਸਭ ਕੁਛ ਪਾਊਂਗੀ। ਲੇਕਿਨ ਉਹਦੀ ਉੱਥੇ ਹੀ ਗਲਾ ਘੁੱਟਿਆ ਗਿਆ। ਮੈਂ ਉਸਨੂੰ ਫਿਰ ਪੂਰਾ ਆਪਣਾ ਪੜ੍ਹਨ 'ਤੇ ਆਪਣੇ ਫਾਦਰ ਵੱਲੋਂ ਜਿਹੜੀ ਉਹਨਾਂ ਨੇ ਮੇਰੇ 'ਤੇ ਭਰੋਸਾ ਪ੍ਰਗਟਾਇਆ ਉਹਨੂੰ ਸਮਝਦੇ ਹੋਏ ਕਠਿਨ ਤਰੀਕੇ ਦੇ ਵਿੱਚ, ਕਿਉਂਕਿ ਡਿਸਟ੍ਰਿਕਟ ਸੰਗਰੂਰ ਉਹਦੇ ਵਿੱਚੋਂ ਹਲਕਾ ਧਨੌਲਾ, ਜਿੱਥੋਂ ਕਦੇ ਕੋਈ ਦੇਸ਼ ਦੀ ਆਜ਼ਾਦੀ ਵੇਲੇ ਤੋਂ ਲੈ ਕੇ ਕਾਫੀ ਘੱਟ ਸਮਾਂ ਜਦੋਂ ਉੱਥੇ ਕਾਂਗਰਸ ਦਾ ਉਮੀਦਵਾਰ ਜਿੱਤਿਆ, ਬਿਲਕੁਲ, ਅਤੇ ਮੈਨੂੰ ਉਸ ਥਾਂ 'ਤੇ ਮੈਨੂੰ ਚੈਲੇਂਜ ਸਵੀਕਾਰ ਕੀਤਾ, ਮੈਨੂੰ ਐਕਸੈਪਟ ਵੀ ਉਸ ਵਕਤ ਬਾਹਰ ਲੋਕਾਂ ਤੱਕ ਹੀ, ਕਿਉਂਕਿ ਔਰਤਾਂ ਨੂੰ ਪੜ੍ਹਾਉਂਦੇ ਘੱਟ ਸੀ ਸਾਡੇ ਪਰਿਵਾਰ 'ਚੋਂ, ਪੰਜ ਸੱਤ ਸਾਡੇ ਪਿੰਡ 'ਚੋਂ ਪੰਜ ਸੱਤ ਪੜ੍ਹੀਆਂ, ਦੂਜੇ ਤਿੰਨ ਅਸੀਂ ਭੈਣਾਂ ਹੀ ਸੀਗੀਆਂ ਪਰਿਵਾਰ ਦੀਆਂ, ਅਤੇ ਸਿਆਸਤ ਵਿੱਚ ਆਉਣ ਦੀ ਤਾਂ ਸੁਪਨਾ ਹੀ ਨਹੀਂ ਕੋਈ ਸੋਚ ਸਕਦਾ ਸੀ। ਬਾਹਰੋਂ ਤਾਂ ਇਹਦੀ ਮੁਖਾਲਫਤ ਹੋਣੀ ਹੋਣੀ ਸੀ ਕਿ ਇੱਕ ਕੁੜੀ ਇਲੈਕਸ਼ਨ ਲੜੂ, ਕੁੜੀ ਇੱਕ ਮਤਲਬ ਐਂ ਸਮਝਦੇ ਸੀ ਵੀ ਕੁੜੀ ਦਾ ਤਾਂ ਫੀਲਡ ਹੀ ਨਹੀਂ। ਬਿਲਕੁਲ, ਮੇਰਾ ਆਪਣਾ ਛੋਟਾ ਭਰਾ ਵੀ ਉਸ ਵਕਤ ਸੀ, ਉਹ ਕਹਿੰਦਾ ਸਾਨੂੰ ਤਾਂ ਬੜੀ ਸੰਘ ਆਉਂਦੀ ਹੈ ਵੀ ਇਹਨਾਂ ਦੀ ਕੁੜੀ ਇਲੈਕਸ਼ਨ ਲੜ ਰਹੀ ਹੈ, ਐਂ ਸਮਝਦੇ ਸੀ ਕਿ ਇੱਕ ਬਹੁਤ ਵੱਡਾ ਕੋਈ ਮਾੜਾ ਕ੍ਰਾਈਮ ਕਰਨ ਜਾ ਰਹੀ ਹੈ, ਇਹ ਗਲਤ ਕੰਮ ਹੈ। ਮੈਨੂੰ ਪਹਿਲਾਂ ਤਾਂ ਉਹ ਪ੍ਰੂਵ ਉਹਨਾਂ ਦੇ ਮਨਾਂ ਤੋਂ ਉਹ ਲਾਉਣੀ ਪਈ, ਬਿਲਕੁਲ, ਕਿ ਬਰਾਬਰ ਉਸੇ ਤਰ੍ਹਾਂ ਨਾਲ ਜਿਵੇਂ ਇੱਕ ਆਦਮੀ ਫੀਲਡ ਵਿੱਚ ਜਾਂਦਾ, ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਦਾ, ਲੋਕਾਂ ਦੇ ਕੰਮ ਆਉਂਦਾ, ਲੋਕਾਂ ਦੀ ਗੱਲ ਸੁਣਦਾ ਅਤੇ ਮਿਹਨਤ ਕਰਦਾ ਲੋਕਾਂ ਤਰ੍ਹਾਂ, ਉਹ ਪ੍ਰੂਵ ਕਰਨ ਵਿੱਚ ਆਪਣੇ ਆਪ ਨੂੰ ਕਿ ਮੈਨੂੰ ਸਿਰਫ ਔਰਤ ਨਾ ਸਮਝੋ, ਮੈਂ ਵੀ ਇੱਕ ਇਨਸਾਨ ਹਾਂ ਅਤੇ ਮੈਂ ਉਹ ਸਾਰੇ ਜੋ ਤੁਹਾਡੇ ਮੇਲ ਕਰ ਸਕਦੇ ਉਸ ਤਰੀਕੇ ਦੇ ਨਾਲ ਹੀ ਮੈਂ ਵੀ ਆਪਣੇ ਫਰਜ਼ਾਂ ਨੂੰ ਨਿਭਾਵਾਂਗੀ। ਉਹ ਤਰ੍ਹਾਂ ਤਰ੍ਹਾਂ ਦੀਆਂ ਕਠਿਨਾਈਆਂ ਆਈਆਂ ਜਿਵੇਂ ਮੈਂ ਦੱਸਿਆ ਕਿ ਉਸ ਹਲਕੇ ਵਿੱਚ ਜਾਣਾ, ਕਿਉਂਕਿ ਸਾਡਾ ਹਲਕਾ ਨਿਕਸਲਾਈਟ ਮੂਵਮੈਂਟ ਦੇ ਵਿੱਚ ਬਹੁਤ ਜ਼ਿਆਦਾ ਭਖਿਆ ਹੋਇਆ ਸੀ, ਬਿਲਕੁਲ, ਜਿਸ ਦਿਨ ਸੰਗਰੂਰ ਧਰੌਲੇ ਦੀ ਗਿਣਤੀ ਧਰੌਲਾ ਵੱਜਦਾ ਸੀ, ਧਰੌਲੇ ਦੀ ਗਿਣਤੀ ਹੁੰਦੀ ਸੰਗਰੂਰ ਉਦੋਂ, ਤਾਂ ਸੰਗਰੂਰ ਦੇ ਲੋਕ ਦਰਵਾਜ਼ੇ ਬੰਦ ਕਰ ਲੈਂਦੇ ਸੀ ਕਿ ਅੱਜ ਧਰੌਲੇ ਵਾਲਿਆਂ ਦੀ ਗਿਣਤੀ ਹੋਣੀ ਹੈ ਜੀ। ਉਹਦੇ ਵਿੱਚ ਮੈਨੂੰ ਵੀ ਬੜੇ ਡਰਾਵੇ ਆਏ ਕਿ ਇਹ ਇਲੈਕਸ਼ਨ ਲੜਦੀ ਹੈ, ਕਿਉਂਕਿ ਉੱਥੇ ਸਾਡੇ ਜਿਵੇਂ ਮੈਂ ਦੱਸਿਆ ਨਿਕਸਲਾਈਟ ਹੋ ਕਿ ਸਮੇਤ ਗੱਡੀ ਚੱਕ ਕੇ ਲੈ ਜਾਵਾਂਗੇ, ਇੱਕ ਔਰਤ ਇਲੈਕਸ਼ਨ ਲੜਦੀ ਹੈ, ਅਤੇ ਮੈਂ ਉਹਨੂੰ ਚੈਲੇਂਜ ਨੂੰ ਸਵੀਕਾਰ ਕੀਤਾ। ਮੈਂ ਮੇਰੀ ਮਦਰ ਅਤੇ ਮੈਂ ਅਤੇ ਮੇਰਾ ਭਰਾ ਸੀ ਉਸ ਵਿੱਚ ਜਾਂਦੇ ਹੁੰਦੇ ਗੱਡੀ ਦੀ ਗੱਡੀ 'ਚ, ਮੈਂ ਕਿਹਾ ਮੈਂ 7 ਵਜੇ ਨਿਕਲਦੀ ਹਾਂ ਘਰੋਂ ਅਤੇ ਮੈਂ ਰਾਤ ਦੇ 10 ਵਜੇ ਤੱਕ ਵਾਪਸ ਆਉਂਦੀ ਹਾਂ, ਅਤੇ ਜੇ ਕੋਈ ਮਾਈ ਦਾ ਲਾਲ ਹੈ ਤਾਂ ਆ ਕੇ ਇਹ ਦਿਖਾਵੇ ਪ੍ਰੂਵ ਕਰਕੇ ਆ ਕੇ ਕਿ ਮੇਰੀ ਗੱਡੀ ਨੂੰ ਚੱਕਣਾ ਤਾਂ ਬਹੁਤ ਦੂਰ ਦੀ ਗੱਲ ਹੈ, ਤੂੰ ਹੱਥ ਲਾ ਕੇ ਕੋਲ ਦੀ ਨਿਕਲ ਕੇ ਦਿਖਾਵੇ। ਸੁੰਨੇ ਰਾਹਾਂ ਵਿੱਚੋਂ ਮੈਂ ਉਸ ਤਰ੍ਹਾਂ ਜਾਂਦੀ ਸੀ ਅਤੇ ਉੱਥੇ ਮੈਂ ਇੱਕ ਜਜ਼ਬਾ ਲੈ ਲਿਆ ਸੀ ਕਿ ਜਿਸ ਤਰ੍ਹਾਂ ਲੜੋ ਜਾਂ ਮਰੋ, ਕਰੋ ਚੈਲੇਂਜ ਸਵੀਕਾਰ ਕਰਕੇ ਮੈਂ ਮੂੰਹ ਮੋੜਿਆ ਉਹਨਾਂ ਨਿਕਸਲਿਜ਼ਮ ਵਾਲਿਆਂ ਦਾ, ਉਹਨਾਂ ਆਪਣੇ ਵਿਰੋਧੀਆਂ ਦਾ। ਸੰਪੂਰਨ ਸਤੌਲਾ ਮੇਰੇ ਨਾਲ ਲੜਿਆ ਸੀ ਇਲੈਕਸ਼ਨ, ਉਹ ਵੀ ਇਸ ਤਰੀਕੇ ਦਾ ਹੀ ਉਹਦਾ ਸੀਗਾ, ਇਸ ਤਰ੍ਹਾਂ ਹੀ ਰਹੇ ਸੀ ਉਹ ਅਤੇ ਮਿਨਿਸਟਰ ਰਹੇ ਹੋਏ ਸੀ ਪਹਿਲਾਂ। ਇਸ ਕਰਕੇ ਮੈਨੂੰ ਉਸ ਥਾਂ 'ਤੇ ਆ ਕੇ ਫਿਰ ਮੈਂ ਦੂਜੀ ਗੱਲ ਇਹ ਸੋਚੀ ਕਿ ਲੋਕ ਪੋਲੀਟੀਸ਼ੀਅਨ ਦੇ ਵਿੱਚ ਜਿਵੇਂ ਪੋਲੀਟਿਕਸ 'ਚ ਆ ਗਈ ਹਾਂ ਤਾਂ ਮੈਂ ਜੋ ਗੱਲ ਉੱਥੇ ਕਹਿੰਦੀ ਸੀ ਉਹ ਲੋਕ ਉਸ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ ਸੀ ਅਤੇ ਮੈਂ ਉਸ ਦਾ ਪੁੱਛਿਆ, ਉਹ ਕਹਿੰਦੇ ਮੈਂ ਕਿਉਂ ਨਹੀਂ ਵਿਸ਼ਵਾਸ ਕਰਦੇ, ਕਹਿੰਦੇ ਜੀ ਪੋਲੀਟੀਸ਼ੀਅਨ ਝੂਠੇ ਵਾਅਦੇ ਕਰਦੇ ਨੇ। ਮੈਂ ਉਹ ਇਸ਼ੂ ਚੱਕ ਲਿਆ ਕਿ ਮੈਂ ਹੁਣ ਇਹ ਪੋਲੀਟੀਸ਼ੀਅਨ ਵਾਅਦੇ ਕਰਕੇ ਮੁੱਕਰ ਜਾਂਦੇ ਆ, ਉਹਨੂੰ ਪ੍ਰੂਵ ਕਰਨਾ ਕਿ ਮੈਂ ਵੀ ਪੋਲੀਟਿਕਸ 'ਚ ਹਾਂ, ਜੀਰਾ ਸਿੰਘ ਭੱਠਲ ਦੀ ਧੀ ਹਾਂ, ਅਤੇ ਮੈਂ ਜੋ ਵਾਅਦਾ ਕਰੂੰਗੀ ਉਹ ਮੈਂ ਸਿਰੇ ਲਾ ਦੂੰਗੀ ਆਪਣੀ ਜਾਨ ਦੀ ਬਾਜ਼ੀ ਲਾ ਕੇ। ਉਹ ਮੈਂ ਕੀਤਾ ਵੀ, ਜਿਹੜੇ ਅਣਹੋਣੀਆਂ ਵਾਲੇ ਕੰਮ ਸੀ ਉਸ ਹਲਕੇ ਦੇ ਵਿੱਚ ਉਹ ਮੈਂ ਕਰਕੇ ਉੱਥੇ ਦੇ ਕਮਿਊਨਿਜ਼ਮ ਨੂੰ, ਉੱਥੋਂ ਦੇ ਨਿਕਸਲਿਜ਼ਮ ਨੂੰ, ਉੱਥੋਂ ਦੇ ਅਕਾਲੀਜ਼ਮ ਨੂੰ, ਕਿਉਂਕਿ ਸਾਡੇ ਸੁਰਜੀਤ ਸਿੰਘ ਬਰਨਾਲਾ, ਸੰਤਨ ਚੰਦ ਸਿੰਘ ਲੌਂਗੋਵਾਲ ਇਹ ਧਨੌਲੇ 'ਚ ਹੀ ਪੈਂਦੇ ਸੀ ਸਾਰੇ, ਉੱਥੇ ਮੂੰਹ ਮੋੜ ਕੇ ਆ ਕੇ ਜਿਹੜੀ ਸਾਡੀ
ਸੋ ਐਮ ਐਲ ਏ ਬਣ ਕੇ ਮੈਂ ਸਮਝਦੀ ਸੀ ਕਿ ਮੈਂ ਜਿਵੇਂ ਮੈਨੂੰ ਇਲੈਕਸ਼ਨ ਲੜਨ ਦਾ ਕੋਈ ਰਾਜਨੀਤੀ 'ਚ ਮੈਂ ਕੋਈ ਭੱਜ ਕੇ ਨਹੀਂ ਲਈ ਸੀ, ਮੈਂ ਤਾਂ ਦਿੱਤੀ ਗਈ। ਇਸੇ ਤਰ੍ਹਾਂ ਮੈਨੂੰ ਕੋਈ ਲਾਲਸਾ ਨਹੀਂ ਸੀ ਕਿ ਮੈਂ ਅਹੁਦੇ ਲਵਾਂ। ਉਸ ਵੇਲੇ ਮੈਂ ਸਮਝਦੀ ਸੀ ਕਿ ਮੈਂ ਐਮ ਐਲ ਏ ਬਣੀ ਹਾਂ ਅਤੇ ਮੈਨੂੰ ਬਿਲਕੁਲ ਨਹੀਂ ਪਤਾ ਹੁੰਦਾ ਵਿਧਾਨ ਸਭਾ ਦਾ ਹਾਲ, ਉਹਦੇ ਕਿਹੜੇ ਗੇਟ ਬਣਨਾ, ਕਿਹੜੇ ਗੇਟ ਨਿਕਲਣਾ, ਇੰਨੀ ਅਣਜਾਣ ਸੀ ਮੈਂ। ਅਤੇ ਮੈਂ ਉਹ ਸਮਝਿਆ ਕਿ ਮੈਨੂੰ ਇੱਕ ਐਮ ਐਲ ਏ ਦੀਆਂ ਫਰਜ਼ ਅਤੇ ਜ਼ਿੰਮੇਵਾਰੀਆਂ ਸਿੱਖਣ ਦਾ ਮੌਕਾ ਮਿਲਿਆ। ਲੇਕਿਨ ਜਦੋਂ 80 ਦੇ ਵਿੱਚ ਮੈਂ ਬਣੀ ਅਤੇ ਮੈਨੂੰ 82 ਦੇ ਵਿੱਚ 81 ਦੇ ਵਿੱਚ ਮਿਨਿਸਟਰੀ ਦਾ ਸੱਦਾ ਮਿਲਿਆ ਤਾਂ ਮੈਂ ਹੈਰਾਨ ਸੀ ਔਰ ਮੈਂ ਘਬਰਾ ਰਹੀ ਸੀ, ਡਰ ਰਹੀ ਸੀ ਕਿ ਅਜੇ ਤਾਂ ਮਸਾਂ ਮੈਂ ਵਿਧਾਨ ਸਭਾ ਜਾਣ ਦੀ ਗੱਲ ਕੀਤੀ ਹੈ ਔਰ ਪਹਿਲੀ ਵਾਰ ਇੱਕ ਔਰਤ ਵਿਧਾਨ ਸਭਾ 'ਚ ਬੋਲੀ ਸੀ ਉਹ ਮੈਂ ਬੋਲੀ ਸੀ। ਉਸ ਵੇਲੇ ਸਾਡੇ ਕੋਈ ਲੇਡੀ ਜਾਂਦੀਆਂ ਸੀ, ਬਹਿੰਦੀਆਂ ਸੀ, ਬੋਲਦੀਆਂ ਨਹੀਂ ਸੀ। ਲੇਕਿਨ ਮੈਂ ਜਦੋਂ ਬੋਲੀ ਤਾਂ ਮੇਰਾ ਖਿਆਲ ਇੰਨੇ ਅਖਬਾਰਾਂ ਦੇ ਵਿੱਚ ਜਿਹੜੇ ਪੁਰਾਣੇ ਪਏ ਹੋਣਗੇ ਜੋ ਸਮੇਂ ਦੇ ਅਖਬਾਰ, ਇੰਨੇ ਅਖਬਾਰਾਂ ਨੇ ਉਹਨੂੰ ਮਤਲਬ ਹਾਈਲਾਈਟ ਕੀਤਾ ਕਿ ਇੱਕ ਔਰਤ ਇਸ ਤਰ੍ਹਾਂ ਬੋਲੀ ਔਰ ਉਹਨੇ ਇਸ ਤਰ੍ਹਾਂ ਦੂਜੇ ਵਿਰੋਧੀਆਂ ਦੀ ਜ਼ੁਬਾਨ ਬੰਦ ਕੀਤੀ। ਕਿਉਂਕਿ ਮੈਂ ਕਾਲਜ ਦੇ ਵਿੱਚ ਵੀ ਉਸ ਵਕਤ ਡਿਬੇਟਰ ਪਾਓ, ਉਸ ਵਕਤ ਮੈਨੂੰ ਉਹਨਾਂ ਨੇ ਫਸਟ ਪ੍ਰਾਈਜ਼ ਮਿਲਿਆ ਸੀ ਭਾਸ਼ਣਕਾਰ ਦੇ ਵਿੱਚ। ਪਰ ਉਹ ਭਾਸ਼ਣ ਅਤੇ ਇਹ ਰਾਜਨੀਤੀ ਦੇ ਭਾਸ਼ਣ ਵਿੱਚ ਬਹੁਤ ਫਰਕ ਹੁੰਦਾ ਹੈਗਾ। ਮੈਂ ਪਿੰਡ ਦੇ ਵਿੱਚ ਜਦੋਂ ਇਲੈਕਸ਼ਨ ਲੜੀ ਉਹਨਾਂ ਵਿੱਚ ਮੈਨੂੰ ਇਹ ਰਾਜਸੀ ਭਾਸ਼ਣਾਂ ਦਾ ਵੀ ਤਜਰਬਾ ਹੋ ਗਿਆ, ਫੀਲਡ ਦਾ ਤਜਰਬਾ ਹੋਇਆ, ਕਿਉਂਕਿ ਮੇਰੇ ਫਾਦਰ ਪਹਿਲਾਂ ਪੋਲੀਟਿਕਸ ਵਿੱਚ ਹੈਗੇ ਸੀ। ਇਸ ਕਰਕੇ ਮੈਂ ਜਦੋਂ ਉਹਨਾਂ ਨੇ ਕਿਹਾ, ਬਲਰਾਮ ਜਾਖੜ ਜੀ ਨੇ ਦਿੱਲੀ ਸੀ, ਕਿ ਦਰਬਾਰਾ ਸਿੰਘ ਜੀ ਆ ਰਹੇ ਨੇ ਅਤੇ ਬੀਬਾ ਤੁਸੀਂ ਫਟਾਫਟ ਮੇਰੇ ਘਰ ਆ ਜਾਓ ਅਤੇ ਮਿਨਿਸਟਰੀ ਦੀ ਗੱਲ ਕਰਨੀ। ਮੈਨੂੰ ਐਂ ਡਰ ਲੱਗਿਆ ਜਿਵੇਂ ਪਹਿਲੀ ਵਾਰ ਇਲੈਕਸ਼ਨ 'ਚ ਲੜਨ ਵਾਲੀ ਡਰ ਲੱਗਿਆ, ਅਤੇ ਉੱਥੇ ਮੈਨੂੰ ਮਿਨਿਸਟਰੀ ਦੇ ਵਿੱਚ, ਅਤੇ ਮੈਂ ਉਹਨਾਂ ਨੂੰ ਬਹਾਨਾ ਮਾਰਿਆ ਕਿ ਮੇਰੀ ਤਾਂ ਗੱਡੀ ਗਈ ਹੋਈ ਹੈ, ਉਹ ਕਹਿੰਦੇ ਮੈਂ ਗੱਡੀ ਭੇਜ ਦਿੰਦਾ। ਫਿਰ ਮੈਂ ਕਿਹਾ ਜੀ ਸੱਚੀ ਗੱਲ ਇਹ ਹੈ ਕਿ ਮੈਂ ਬਣਨਾ ਨਹੀਂ ਹੈਗਾ। ਉਹ ਕਹਿੰਦੇ ਪਹਿਲੀ ਵਾਰ ਕਿਸੇ ਰਾਜਨੀਤਿਕ ਤੋਂ ਸੁਣਿਆ ਕਿ ਮੈਂ ਬਣਨਾ ਨਹੀਂ। ਸਹੀ ਗੱਲ। ਜਦੋਂ ਦਰਬਾਰਾ ਸਿੰਘ ਜੀ ਆਏ, ਮੇਰੇ ਕੋਲ ਵੀਰ ਦਿੰਦਰ ਬੈਠਾ ਸੀ, ਮੇਰੇ ਪਤੀ ਬੈਠੇ ਸੀ, ਮੈਂ ਬੈਠੀ, ਸਾਰੇ ਅਸੀਂ ਬੈਠੇ ਸੀਗੇ, ਅਤੇ ਉਹਨਾਂ ਦਾ ਜਦੋਂ ਫਿਰ ਦਰਬਾਰਾ ਸਿੰਘ ਜੀ ਗੱਲ ਆਇਆ, ਬੀਬਾ ਤੈਨੂੰ ਅਸੀਂ ਸਟੇਟ ਮਿਨਿਸਟਰ ਬਣਾਉਣ ਲੱਗੇ। ਮੈਂ ਕਿਹਾ ਜੀ ਪਹਿਲੀ ਗੱਲ ਤਾਂ ਮੈਂ ਬਣਨਾ ਨਹੀਂ, ਐਮ ਐਲ ਏ ਦਾ ਮਸਾਂ ਹੁਣ ਸਿੱਖਣ ਲੱਗੀ ਹਾਂ। ਉਹ ਕਹਿੰਦੇ ਨਹੀਂ, ਤੁਹਾਨੂੰ ਬਣਾਉਣਾ ਇੱਕ ਲੇਡੀ, ਤੁਹਾਨੂੰ ਉੱਤੋਂ ਇੰਦਰਾ ਜੀ ਵੱਲੋਂ ਆਇਆ ਅਤੇ ਤੁਹਾਨੂੰ ਬਣਾਉਣਾ ਹੈਗਾ। ਅਤੇ ਮੈਂ ਫਿਰ ਉਹਨਾਂ ਨੂੰ ਕਿਹਾ ਕਿ ਜੇ ਮੈਨੂੰ ਬਣਾਉਣਾ ਹੀ ਆ ਤਾਂ ਮੈਨੂੰ ਡਿਪਟੀ ਮਿਨਿਸਟਰ ਬਣਾਇਓ। ਉਹਨਾਂ ਕਹਿੰਦੇ ਤੁਹਾਨੂੰ ਸਟੇਟ ਮਿਨਿਸਟਰ ਬਣਾਓ, ਮੈਂ ਡਿਪਟੀ ਮਿਨਿਸਟਰ ਬਣਾ ਦਿਆਂ, ਉਹ ਕੰਮ ਸਿੱਖ ਲਉਂਗੀ। ਉਹ ਫਿਰ ਹੱਸ ਪਏ ਕਿ ਲੋਕ ਕਹਿੰਦੇ ਜੇ ਅਸੀਂ ਸਟੇਟ ਕੀ ਸਾਨੂੰ ਕੈਬਨਿਟ ਬਣਾਓ, ਤੁਸੀਂ ਕਹਿੰਦੇ ਸਟੇਟ ਡਿਪਟੀ ਬਣਾਓ। ਸੋ ਇਸ ਤਰ੍ਹਾਂ ਕਰਕੇ ਫੋਰਸੀਬਲੀ ਮੈਨੂੰ ਸਿਆਸਤ ਵਿੱਚ ਆਉਣਾ ਪਿਆ, ਫੋਰਸੀਬਲੀ ਮੈਨੂੰ ਮਿਨਿਸਟਰੀ 'ਚ ਆਉਣਾ ਪਿਆ। ਫਿਰ ਉੱਥੇ ਮੇਰੇ ਇਮਤਿਹਾਨ ਹੋਏ ਜਦੋਂ ਮਿਨਿਸਟਰ ਬਣੀ ਪਹਿਲੀ ਵਾਰ। ਅਤੇ ਮੈਨੂੰ ਸੱਚੀ ਗੱਲ ਹੈਗੀ ਹੈ ਕਿ ਪਿੰਡਾਂ 'ਚ ਕੋਈ ਟੈਲੀਫੋਨ ਨਹੀਂ ਸੀ, ਟੈਲੀਫੋਨ ਵੀ ਨਹੀਂ ਚੱਕਣਾ ਆਉਂਦਾ ਸੀ ਉਸ ਵੇਲੇ, ਕਿੱਧਰੋਂ ਟੈਲੀਫੋਨ ਥੱਲੇ ਕਿਹੜਾ ਹੁੰਦਾ, ਉੱਪਰ ਕਿਹੜਾ ਹੁੰਦਾ। ਇਹ ਸਾਰੀਆਂ ਚੀਜ਼ਾਂ ਮੈਂ ਉਸ ਸੰਘਰਸ਼ ਦੇ ਸਮੇਂ ਦੇ ਪੀੜ੍ਹਿਆਂ ਨੇ ਮੈਨੂੰ ਸਿਖਾਇਆ, ਅਤੇ ਮੈਂ ਸਿੱਖ ਕੇ ਫਿਰ ਇਹੀ ਨਹੀਂ ਕਿ ਮੈਂ ਸਿੱਖ ਗਈ ਹਾਂ, ਉਹਦੇ ਵਿੱਚ ਮੈਂ ਇਸ ਤਰ੍ਹਾਂ ਦੀ ਸਿੱਖੀ ਕਿ ਮੈਂ ਇੱਕ ਚੈਲੇਂਜ ਦੇ ਲੈਵਲ ਦੇ ਉੱਤੇ ਹਰ ਇੱਕ ਨਾਲ ਗੱਲ ਕਰ ਸਕਦੀ, ਹਰ ਇੱਕ ਨਾਲ ਬੋਲ ਸਕਦੀ। ਇਹਦੀ ਪ੍ਰਾਪਤੀ ਦਾ ਸਬੂਤ ਮੈਂ ਇਸ ਤਰੀਕੇ ਨਾਲ ਤੁਹਾਨੂੰ ਦੇ ਸਕਦੀ ਹਾਂ ਕਿ ਜਦੋਂ ਇੰਦਰਾ ਗਾਂਧੀ ਜੀ ਆਏ ਉਸ ਵਕਤ ਦੁਆਰਾ ਸਿੰਘ ਜੀ ਦੇ ਵੇਲੇ ਨਾਭੇ ਅਤੇ ਲੁਧਿਆਣੇ ਆਏ ਸੀ, ਉੱਥੇ ਮੈਂ ਤਿਆਰ ਕੀਤੇ ਸੀ ਕਾਫੀ ਮਕਾਨ ਸਾਰੇ ਪੰਜਾਬ ਦੇ ਵਿੱਚ। ਮੈਂ 2-3 ਹਜ਼ਾਰ ਮਕਾਨ ਤਿਆਰ ਕੀਤਾ ਜਿਹਨੂੰ ਮੈਂ ਹੈਂਡਓਵਰ ਕਰਨਾ ਸੀ। ਅਤੇ ਉੱਥੇ ਉਹਦੇ ਵਿੱਚ ਮੈਂ ਇੰਦਰਾ ਜੀ ਨੂੰ ਕਿਹਾ ਕਿ ਜੀ ਇਹ ਚਾਬੀਆਂ ਤੁਸੀਂ ਆਪਣਾ ਦਿਓਗੇ, ਮੈਂ ਤੁਹਾਨੂੰ ਦਿੰਦੀ ਹਾਂ, ਤੁਸੀਂ ਲੋਕਾਂ ਨੂੰ ਦਿਓਗੇ। ਅੱਜ ਅਸੀਂ ਇੰਨੇ ਗਰੀਬ ਲੋਕਾਂ ਨੂੰ ਘਰ ਵਾਲੇ ਬਣਾਉਣਾ, ਮਾਲਕ ਬਣਾਉਣਾ, ਘਰਾਂ ਦੀ ਬਣਾਉਣਾ ਹੈਗਾ ਉਸ ਵੇਲੇ। ਉਹ ਹੱਸ ਪਏ ਮੈਨੂੰ ਕਹਿਣ ਲੱਗੇ, ਤੈਨੂੰ ਮੈਂ ਚਾਬੀ ਫੜਾਉਂਦੀ ਹਾਂ, ਤੂੰ ਲੋਕਾਂ ਨੂੰ ਦੇਗੀ। ਨਾਭੇ ਦੇ ਵਿੱਚ ਉੱਥੇ ਉਹ ਮਕਾਨ ਦਿੱਤੇ ਗਏ, ਔਰ ਉਸ ਤੋਂ ਬਾਅਦ ਮੈਨੂੰ ਕਿਹਾ ਇੰਦਰਾ ਜੀ ਨੇ, ਪਤਾ ਹੀ ਨਹੀਂ ਸੀ ਕੋਈ ਸੀ ਐਮ ਹੀ ਬੋਲਦੇ ਹੁੰਦੇ ਆ ਪ੍ਰਾਈਮ ਮਿਨਿਸਟਰ ਫੰਕਸ਼ਨ 'ਤੇ, ਅਤੇ ਉਹਨਾਂ ਨੇ ਆਪ ਹੀ ਕਹਿ ਤਾ ਕਿ ਸੀ ਦਰਬਾਰਾ ਸਿੰਘ ਜੀ ਭੱਠਲ ਬੋਲੂਗੀ। ਹੁਣ ਇੰਦਰਾ ਗਾਂਧੀ ਦੀ ਪਰਸਨੈਲਿਟੀ ਪੂਰੇ, ਰਜਿੰਦਰ ਕੌਰ ਭੱਠਲ ਤਾਂ ਸ਼ਿਵਾ ਜੀ ਸਮਾਲ ਪ੍ਰਾਈ, ਉੱਥੇ ਬੋਲਣ ਦਾ ਮੈਂ ਹਿੰਮਤ ਵੀ ਕਰ ਸਕਦੀ ਹੋਵਾਂ। ਅਤੇ ਇੱਕਦਮ ਇਹ ਚਕਰਾ ਗਈ ਕਿ ਮੈਂ ਤਿਆਰੀ ਨਹੀਂ ਸੀ ਮੈਨੂੰ ਬੋਲਣ ਦਾ, ਪਤਾ ਹੀ ਨਹੀਂ ਸੀ ਮੈਨੂੰ ਬੋਲਣ ਵੀ ਦੇਊਗਾ ਕਿ ਨਹੀਂ ਦੇਊਗਾ। ਪਤਾ ਨਹੀਂ ਕਿੱਥੋਂ ਇੱਥੇ ਹੀ ਪਰਮਾਤਮਾ ਨੇ ਜੋ ਮੈਨੂੰ ਸਫਲਤਾ ਦਾ ਪੱਲਾ, ਮੇਰੇ 'ਚ ਕੁਛ ਨਹੀਂ ਸੀ, ਰੱਬ ਨੇ ਇਹ ਹਿੰਮਤ ਦਿੱਤੀ, ਸੋਚ ਦਿੱਤੀ, ਇੱਕਦਮ ਮੇਰੇ ਦਿਮਾਗ 'ਚੋਂ ਨਾਭੇ ਤੋਂ ਧਰਤੀ ਤੋਂ ਯਾਦ ਆ ਗਿਆ ਵੀ ਇਹ ਉਹ ਧਰਤੀ ਹੈ ਜਿੱਥੇ ਪੰਡਿਤ ਜੀ ਵੀ ਜੇਲ੍ਹ ਹੋਏ ਸੀ ਅਤੇ ਮੇਰੇ ਪਾਦ ਵੀ ਗਏ ਸੀ। ਸੋ ਮੈਂ ਉਹੀ ਕਿਹਾ ਕਿ ਅੱਜ ਉਸ ਧਰਤੀ ਨਮਸਕਾਰ ਕਰਦੇ ਹਾਂ। ਇਹ ਇਤਫਾਕ ਦੀ ਗੱਲ ਹੈ, ਇਸ ਥਾਂ 'ਤੇ ਇੰਨਿਆਂ ਸਾਲ ਪਹਿਲਾਂ ਜਿੱਥੇ ਜਵਾਹਰ ਲਾਲ ਜੀ ਅਤੇ ਮੇਰੇ ਪਿਤਾ ਜੀ ਜੇਲ੍ਹ 'ਚ ਰਹੇ, ਅੱਜ ਉਸੇ ਪੰਡਿਤ ਜਵਾਹਰ ਲਾਲ ਜੀ ਦੀ ਬੇਟੀ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਬਣ ਕੇ ਇੱਥੇ ਆਏ ਹੈ, ਅਤੇ ਮੈਂ ਗਰੀਬਾਂ ਨੂੰ ਮਕਾਨ ਦੇਣ ਦੀ ਹਾਊਸਿੰਗ ਮਿਨਿਸਟਰ ਬਣ ਕੇ ਆਈ ਹਾਂ, ਅਤੇ ਇੰਨੇ ਘਰ ਦਿੱਤੇ। ਉਹ ਇੰਨੀ ਚੰਗਾ ਲੱਗਿਆ, ਇੰਦਰਾ ਜੀ ਨੂੰ ਚੰਗਾ ਲੱਗਿਆ, ਅੱਗੇ ਲੁਧਿਆਣੇ ਮੇਰੇ ਮਹਿਕਮੇ ਦੱਸੀ, ਕਹਿੰਦੀ ਅੱਛਾ ਪੱਠ ਲੱਗੇ ਵੀ ਜਾਊਗੀ। ਸੀ ਐਮ ਸਾਹਿਬ ਨੇ ਕਿਹਾ ਜੀ ਇਹ ਤਾਂ ਡੀ ਸੀਆਂ ਨੇ ਦੇਣੀ ਸੀ, ਉੱਥੇ ਤਾਂ ਮਿਨਿਸਟਰ ਦੇਣਗੇ ਜਾਂ ਮੈਂ ਹੂੰ, ਕਿ ਨੋ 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 ਸ਼ੀ ਵਿਲ ਗੋ ਵਿਦ ਮੀ। ਉਹ ਕਿਹਾ ਵੀ ਉਹਦੇ 'ਚ ਹੈਲੀਕਾਪਟਰ ਸੀਟਾਂ ਹੀ ਇੰਨੀਆਂ। ਕਹਿੰਦੇ ਕੌਣ ਕੌਣ ਹੈ ਜੀ? ਕਹਿੰਦੇ ਮੇਰਾ ਜਿਹੜਾ ਹੈਗਾ ਪਰਸਨਲ ਅਟੈਂਡੈਂਟ, ਉਹ ਉਤਾਰ ਦਿਓ, ਪੱਠਲ ਮੇਰੇ ਨਾਲ ਜਾਓ। ਸੋ ਮੈਨੂੰ ਉਹ ਇੱਕ ਐਡੀ ਵੱਡੀ ਆਸ਼ੀਰਵਾਦ ਉੱਥੇ ਮਿਲੀ, ਬਿਲਕੁਲ ਹੌਸਲਾ ਮਿਲਿਆ, ਬਿਲਕੁਲ, ਕਿ ਜਿਹਦੇ ਵਿੱਚ ਫਿਰ ਮੈਨੂੰ ਇਹ ਇੱਕ ਸ਼ੌਕ ਪੈਦਾ ਹੋ ਗਿਆ ਕਿ ਮੈਂ ਜੋ ਵੀ ਕੰਮ ਲੈਣਾ, ਜੋ ਵੀ ਮੈਨੂੰ ਅਹੁਦਾ ਪਦ ਮਿਲਣਾ, ਜੋ ਵੀ ਜ਼ਿੰਮੇਵਾਰੀ ਮੈਨੂੰ ਸੌਂਪਣੀ ਹੈ, ਇਹ ਮੈਂ ਇੱਕ ਪਰਨ ਬਣਾ ਲਿਆ ਆਪਣੀ ਜ਼ਿੰਦਗੀ ਦਾ ਕਿ ਮੈਂ ਇਸ
एक औरत का किरदार कहते हैं कि रब ने ही कुछ इस तरीके दे नाल जड़िया होंदा, उसनू इस तरीके दे नाल निखारिया होंदा कि चैलेंजिंग अपॉर्चुनिटीज़ नू बहुत खूबसूरती दे नाल डील करती है। और वो किरदार तुसी बहुत बखूबी प्ले किया। 1980 की जेकर असी गल करिए मैम, 1980 तो लैके 2019 तक सियासत की एड्डी वड्डी पारी, बहुत वड्डी पारी ते बहुत चैलेंजिंग पारी, जिस तरह तुसी आप ही जिक्र किया, क्योंकि बहुत घट लोग होंगे ने जिहड़े जिस टाइम तुसी उत्ते चढ़ाई चढ़ते हो तो तुहाडा साथ बनते हैं, तुहाडा रागीर बनते हैं, पिछों वट्टे मारन वाले बहुत ज़्यादा होंगे ने, खास करके एक औरत नू। और सियासत पॉलिटिक्स अजिही फील्ड है जिस विच कोई भी किसी नू भी गवारा नहीं होंदा, एक अजिही फील्ड मनी जाती जिस विच कहा जाता है कि एक प्यो भी अपने पुत्र का नहीं होंदा ते पुत्र प्यो का नहीं होंदा, एक अजिही फील्ड। सो एक औरत जिसने कुड़ी ने कदे सोचा नहीं सी कि मैं सियासत की एड्डी वड्डी पारी भी हंडावांगी और खेडांगी और इस तरीके दे नाल निकल के बाहर आवांगी। घर दियां जो टैक्नीक्स एक आम औरत घर दे विच यूज़ करती है अपने घर नूं चलाउण वास्ते, घर दी लीडर हुंदी है ना, कुछ उस तरीके दी टैक्नीक्स कदे माइंड विच सोबल सिंपल टैक्नीक्स दे नाल तुसी अपनी सियासत की पारी खेडी, कदे माइंड विच उस तरीके दे नाल ही चलते रहे कि मैं आ चीज़ घरे कर सकते आपां ते आ चीज़ सियासत विच क्यों नहीं कर सकते। जिस तरह मैं दस्या थानू कि घर के एक लड़की है सारी अपनी जिम्मेवारियां माँ बाप के नाल निभाउंदी है, कल्ली यही नहीं कि जो लोग अच्छ समझते हैं मैं MLA बन गई, मैं चीफ मिनिस्टर बन गई तो वो बन गई, ठीक है जी, मैं क्या कि ये भी ठीक है, कोई छोटी चीज़ नहीं एक औरत वास्ते। मैं तो एक एक पल तो एक एक दिन तो और समझ आता है कि मैं कभी चैन की नींद सुती नहीं सी, मैनू अपने जबकि टेन्योर बहुत घट सीगा हालांकि बड़ा थोड़ा, लेकिन ये मैं जिमें मैं सुती नहीं सी, अपने बच्चों भी देख रही हूँ, उन्होंने स्कूल छड़न जा रही हूँ, आके फिर उन्होंने केयर कर रही हूँ, अपने मेरे मदर लॉ मेरे पति की डैथ हो गई, मैं कल्ली रह गई, तो उस तो बाद दुखों मैं अपन कवितावान पोइमां के अपने दुख कढ़ती सी, अपनी माँ को गल करती सी, जो मैंने कोई दुख हों परेशानी होंगी मैं ये लगता सी कि मैं मेरा एक मैं शरीर मेरा तुरै फिरदा है कि मेरा वजूद खत्म हो गया, वजूद हैगा तुरै फिरदा, मेरी आत्मा खत्म हो गई है, उस लाइफ तू मैं देख ही नहीं हंडा ही नहीं सकी जी मैंने मिली सी, सिर्फ 10 साल मैं रही उन्होंने। सो लेकिन वो मैं फिर इस पासे वालू अपना पा लिया कि उन्होंने बच्चों व्डे करना करना सारिया घर दिन जिम्मेवार, ईवन घर के जो MLA फ्लैट से मैं रही हुई तो उस वक्त उत्थे पेंट करना सी, मैं खुद भी वो चक्के खुरपे तो अपने बच्चों भी चुकाए कि आनू कद ना छिलना तो बाद पेंट करना आगे। सो किसी वक्त जो रोटी बनाने का काम होया सा पिंड कुड़ियाँ कई बार कह दें मक्की की रोटी मैंने बनानी नहीं आती जो आम पिंड मैं फिर उसे पीढ़ी डा के अपने बच्चों को कहना मैं मक्की की रोटी भी तुम खुवानी तो साग भी बना के खुवानी। मेरा मतलब घर के काम के एक मेरी फ्रेंड सी जी अमेरिका रहती है वो एक बार सूट पा के आई, मैं तू बड़ा अच्छा सूट पाया, कहीं मैं खुद सौंता है, तो मैंने उत्थे आया कि ये मेरे नाल सदमा पढ़िया सौंता तो मैं क्यों नहीं सौं सकती। मैं अगले दिन ही छोटे छोटे कपड़े लैके मशीन मंगा के मैं छोटे पहले आपकी बेटी के बच्चों के कपड़े सौं के तो नैक्सट टाइम आई मैं आह सूट हूँ मैं सौंता है, मतलब ये आदत सी मैं कॉलेज वे पढ़ने वेले भी जिम्मे खेडों के जी खेड से मैं आ गई हाँ उत्थे, पर हरेक ने साडे मुंडे कुड़ियाँ हूटिंग करते कि हूँ तो जीती जानी है, तो मेरा कुदरती रब ने सफलता दी साडे बेदी साहब वर्गे कमलिंदर सिंह बेदी वर्गे DC रहे थे। एक बार जैवलीन थ्रो मैंने जमा ही नहीं आता कि हैगा साड़ी टीम बनी हुई, साड़ी टीम के कि जे सी जितते हैं फिर साड़ी टीम जितती हैगी है, वो सारिया साडे ग्रुप दी कुड़ियां साडे मुंडे भी उठ उठ उठा के मेरी भैन भी कद उठ, मैं कहा मैंने ऐ नहीं पता फड़ना किमें, मैं किमें जावां, मैं हारन वास्ते कदे गई नहीं, मैंने वो कहिंदे ताकत हैगी हाँ जोश हैगा हैगा, कहिंदे इक सोटी सिटणी है तां अच्छा, वो जिहड़ा साडा बिक्रमजीत सीगा जिहड़ा साडा कोच सी उहने मैनूं आके दस्सिया कि जी इत्थों ऐ फड़ना है करना करना, तो सारिआं दी निगाहां साडी जिहड़ी ऑडियंस बैठी सी उठदी है कि नहीं उठदी, जे उठदी है तां इह गेम इहनां ने जित जाणा इस ग्रुप ने नहीं जितना, जदों उठ घड़ी बड़ियां क्लैपिंग्स होईआं तो मैनूं डर लगे कि इत्थे हुण मैं, पर मैं सोच लिया कि इत्थे मैं मर मिटणा, इन्नी ताकत ला देणी है, मैं एक गज अगे मारिया तो साडी जित्ती, मेरा मतलब चैलेंज नूं स्वीकार करदे होए अज इस गल दा मैनूं मैं माण ते खुशी महसूस करदी हाँ कि परमात्मा की बख्शिश नाल लोगों के प्यार नाल मैं कल्ली चीफ मिनिस्टर की सिखर ते नहीं पहुंची, किहड़ा उहदा मैनूं दस्सो जिहदे ते रजिंदर कौर पटल ना बैठी होवे, चाहे डिप्टी CM चाहे मिनिस्टर चाहे CM चाहे ओपोजिशन लीडर चाहे कांग्रेस प्रधान, सारिया कुर्सियां ते मैं बैठ के चोटी दे उपर बैठ चुकी हाँ, पूरा किया, अज मैनूं सैटिस्फैक्शन है, मेरे बच्चों भी मेरी सैटिस्फैक्शन है, मेरे लोगों भी सैटिस्फैक्शन है,
ਕਿ ਤੁਸੀਂ ਉਹ ਅਚੀਵ ਕੀਤਾ ਜਿਹੜਾ ਬੜੇ ਰੇਅਰ ਥਾਵਾਂ ਤੋਂ ਮਿਲਦਾ ਹੈ। ਤਾਂ ਹੀ ਮੈਂ ਜ਼ਿਕਰ ਸਟਾਰਟਿੰਗ 'ਚ ਕੀਤਾ ਕਿ ਇੱਕ ਨਾਂ ਅਜਿਹਾ ਨਾਂ ਹੈ ਜਿਨ੍ਹਾਂ ਨੂੰ ਕੋਈ ਇੰਟਰੋਡਕਸ਼ਨ ਦੀ ਲੋੜ ਨਹੀਂ ਅਤੇ ਮੁਕੰਮਲ ਜ਼ਿੰਦਗੀ ਜਿਨ੍ਹਾਂ ਨੇ ਜੀ ਹੈ ਔਰ ਸਿਆਸਤ ਦੀ ਅਜਿਹੀ ਪਾਰੀ ਖੇਡੀ ਹੈ ਜੋ ਕਈ ਲੋਕ ਅੱਜ ਵੀ ਤਰਸਦੇ ਨੇ ਉਹ ਪਾਰੀ ਖੇਡਣ ਵਾਸਤੇ ਉਨ ਥਾਵਾਂ 'ਤੇ ਪਹੁੰਚਣ ਵਾਸਤੇ। ਬੀਬੀ ਰਜਿੰਦਰ ਕੌਰ ਭੱਟਰ, ਬੀਂਗ ਅ ਪੋਲੀਟੀਸ਼ੀਅਨ ਹਰ ਕੋਈ ਵਾਕਫ ਹੈ ਤੁਹਾਡੇ ਨਾਲ, ਤੁਹਾਡੇ ਕਿਰਦਾਰ ਦੇ ਨਾਲ। ਜੇਕਰ ਸਿਰਫ ਇੱਕ ਔਰਤ, ਸਧਾਰਨ ਔਰਤ ਦੇ ਕਿਰਦਾਰ ਦੀ ਗੱਲ ਕੀਤੀ ਜਾਵੇ, ਸਿਆਸਤ, ਲੋਕਾਂ ਦੇ ਨਾਲ ਮਿਲਣਾ ਜੁਲਣਾ, ਉਹਨਾਂ ਦੇ ਦੁੱਖ ਹੰਡਾਉਣਾ, ਉਹਨਾਂ ਦੀਆਂ ਤਕਲੀਫਾਂ ਸੁਣਨਾ, ਉਹਨਾਂ ਦੇ ਲਈ ਕੰਮ ਕਰਨਾ, ਉਹ ਸਾਰੀ ਸਾਈਡ ਇੱਕ ਪਾਸੇ, ਉਹ ਰਿਸਪੋਂਸੀਬਿਲਿਟੀਜ਼ ਇੱਕ ਪਾਸੇ, ਬੀਂਗ ਐਨ ਇੰਡੀਵਿਜੁਅਲ ਵਿਮੈਨ, ਬੀਬੀ ਰਜਿੰਦਰ ਕੌਰ ਭੱਟਲ ਆਪਣਾ ਸਮਾਂ ਕਿਵੇਂ ਬਤੀਤ ਕਰਦਾ? ਰਜਿੰਦਰ ਕੌਰ ਭੱਟਲ ਜਿਹੜੀ ਤੁਸੀਂ ਕਹਿ ਰਹੇ ਹੈਗੇ ਹੋ, ਮੇਰੀ ਨਸੀਬਾਂ 'ਚ ਸ਼ਾਇਦ ਸ਼ੁਰੂ ਤੋਂ ਹੀ ਰੱਬ ਨੇ ਲਿਖਤਾ ਸੀ। ਗਮ, ਮੁਸੀਬਤਾਂ, ਦੁੱਖ ਅਤੇ ਚਿੰਤਾਵਾਂ ਇਹ ਮੇਰੀਆਂ ਸਾਥੀ ਬਣ ਗਈਆਂ ਨੇ ਅਤੇ ਮੈਂ ਇਹਨਾਂ ਦੀ ਆਦੀ ਹੋ ਚੁੱਕੀ ਹਾਂ। ਮੇਰੀ ਜ਼ਿੰਦਗੀ ਇੱਕ ਗਮਾਂ ਦੀ, ਦੁੱਖਾਂ ਦੀ ਅਤੇ ਆਪਣੇ ਪਰਿਵਾਰ ਦੇ ਕਿੰਨੇ ਮੈਂਬਰ, ਭੈਣ ਭਰਾ, ਪਤੀ ਭਣੋਈਏ, ਸਾਰੇ ਭਰਾ ਭਤੀਜੇ ਮੌਤਾਂ ਦੇ ਘਾਟ ਤੁਰ ਗਏ ਅਤੇ ਮੈਂ ਇੱਕ ਉਸ ਤਰ੍ਹਾਂ ਦੀ ਇਮੋਸ਼ਨਲ ਔਰਤ, ਦੁੱਖਾਂ ਦੀ ਭਰੀ ਕਿਤਾਬ ਅਤੇ ਆਪਣੇ ਸੰਘਰਸ਼ਾਂ ਦੇ ਉੱਪਰ ਕਦੇ ਵੀ ਈਨ ਨਾ ਮੰਨਣ ਵਾਲੀ ਜਿੱਥੇ ਮੈਂ ਕੀਤੀ ਹੈਗੀ ਹੈ, ਉਹ ਆਪਣੇ ਅੰਦਰ ਇੱਕ ਔਰਤ ਜਿੰਦਾ ਰੱਖੀ ਹੋਈ ਹੈ। ਜਿਵੇਂ ਮੈਂ ਸਮਾਂ ਬਿਤਾਉਂਦੀ ਹਾਂ, ਅੱਜ ਤੁਸੀਂ ਕਹਿ ਸਕਦੇ ਹੋ ਕਿ ਮੇਰੇ ਸਮੇਂ ਮੈਂ ਮਿਨਿਸਟਰ ਹੁੰਦੇ ਹੋਏ ਵੀ ਆਪਣੇ ਜੇ ਫਰੈਂਡਸ ਆ ਗਈਆਂ ਤਾਂ ਉਹਨਾਂ ਲਈ ਸਮਾਂ ਉਸ ਤਰ੍ਹਾਂ ਦਾ ਹੀ ਹੈ। ਮੈਂ ਕਦੇ ਬਦਲ ਹੀ ਨਹੀਂ ਸੀ ਕਿ ਮੈਂ ਵਜ਼ੀਰ ਹੋ ਗਈਆਂ ਅਤੇ ਮੇਰੀਆਂ ਫਰੈਂਡਸ ਇੱਥੇ ਹੈਗੀਆਂ। ਮੈਂ ਆਪਣੇ ਲੋਕਾਂ ਨੂੰ ਜਿਹੜੇ ਸਾਡੀ ਧਨੌਲੀ ਇਲੈਕਸ਼ਨ ਲੜੀ, ਪਹਿਲੀ ਵਾਰ ਜਦੋਂ ਅਸੀਂ ਗਏ ਹਾਂ ਸਾਡੇ ਕੋਲ ਉਸ ਵਕਤ ਵੀ ਪੈਸਾ ਨਹੀਂ ਸੀ ਹੁੰਦਾ, ਮੇਰੇ ਕੋਲ ਹੁਣ ਵੀ ਪੈਸਾ ਦੀ ਕਮੀ ਕਰਕੇ ਮੈਨੂੰ ਮੈਂ ਜਿੱਤ ਨਹੀਂ ਸਕੀ। ਮੇਰੇ ਕੋਲ ਪੈਸੇ ਵਾਲਾ ਆਦਮੀ ਮੇਰੇ ਮੁਕਾਬਲੇ 'ਚ ਆ ਗਿਆ, ਮੈਂ CM ਰਹੀ ਸੀ, ਚਾਹੇ ਸੋਨੇ ਦੀਆਂ ਕੰਧਾਂ ਕੱਢ ਲੈਂਦੀ, ਮੈਂ ਇੰਨਾ ਪੈਸਾ ਬਣਾ ਸਕਦੀ ਸੀ। ਮੇਰੇ ਫਾਦਰ ਨੇ ਮੇਰਾ ਚਿੱਟਾ ਸੂਟ ਜਿਹੜਾ ਪਵਾਇਆ ਸੀ, ਇੱਕ ਪਵਾਇਆ ਸੀ ਕਿ ਇਸ ਨੂੰ ਦਾਗ ਨਾ ਲੱਗੇ। ਮੈਂ ਉਹਨੂੰ ਆਪਣਾ ਕਾਇਮ ਰੱਖਿਆ, ਔਖੀ ਰਹੀ, ਪਿਆਸੀ ਰਹੀ, ਔਖੀ ਰਹੀ, ਕਿਵੇਂ ਆਪਣੇ ਮੈਂ ਜਿਵੇਂ ਆਪਾਂ ਕਹਿੰਦੇ ਲਾਇਕ ਘਰ ਦੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਕੀਤਾ, ਪੜ੍ਹਾਇਆ ਉਹ। ਲੇਕਿਨ ਅੱਜ ਮੈਂ ਇਹ ਸਾਰਿਆਂ ਪਾਸੋਂ ਦੇਖ ਕੇ ਕਿ ਅੱਜ ਦੀ ਜਿਹੜੀ ਸਿਆਸਤ ਉਹ ਬਹੁਤ ਗੰਧਲੀ ਹੋ ਗਈ ਹੈ। ਕਿਸੇ ਇੱਕ ਪਾਰਟੀ ਦੀ ਨਹੀਂ ਗੱਲ ਕਰਦੀ ਮੈਂ, ਸਾਰਿਆਂ ਥਾਵਾਂ 'ਤੇ ਸਿਆਸੀ ਸੋਚ ਜਿਹੜੀ ਹੈਗੀ ਹੈ ਉਹ ਬਦਲ ਗਈ ਹੈ। ਸਾਡੀ ਜਿਹੜੀ ਪਬਲਿਕ ਦੀਆਂ ਹੋਪਸ, ਉਮੀਦਾਂ ਨੇ ਉਹ ਵੀ ਬਦਲ ਗਈਆਂ ਨੇ, ਹਾਲਾਤ ਵੀ ਬਦਲ ਗਏ, ਸਮਾਂ ਵੀ ਬਦਲ ਗਿਆ। ਇਹਦੇ ਵਿੱਚ ਸਾਡੇ ਵਰਗੀ ਸੋਚ ਦੇ ਜਿਹੜੇ ਬੰਦੇ ਇਸ ਤਰ੍ਹਾਂ ਰੱਖਣ ਵਾਲੇ ਹੈ ਉਹ ਘੱਟ ਇਹਦੇ ਵਿੱਚ ਐਡਜਸਟ ਹੋ ਪਾਉਂਦੇ ਹੈ। ਸੋ ਅੱਜ ਮੈਂ ਸਮਝਦੀ ਹਾਂ ਕਿ ਮੈਂ ਇੱਕ ਮਾਂ ਅਤੇ ਗ੍ਰੈਂਡ ਮਾਂ ਦੇ ਤੌਰ 'ਤੇ ਆਪਣੇ ਬੱਚਿਆਂ ਦੇ ਨਾਲ ਕਿਵੇਂ ਮੈਂ ਉਹਨਾਂ ਨੂੰ ਸਮਾਂ ਬਿਤਾਉਂਦੀ ਹਾਂ, ਉਹਨਾਂ ਨੂੰ ਉਹਨਾਂ ਵਰਗੀ ਬਣ ਕੇ ਉਹਨਾਂ ਨਾਲ ਖੇਡਣਾ, ਆਪਣੇ ਫਰੈਂਡਸ ਦੇ ਨਾਲ ਉਹੀ ਜਿਹੜੇ ਅਸੀਂ ਕਾਲਜ ਵੇਲੇ ਸ਼ੌਕ ਸੀ ਪੂਰੇ, ਅਸੀਂ ਕਦੇ ਆਪਣੀਆਂ ਫਰੈਂਡਸ ਨੂੰ ਅਸੀਂ ਬੇਸ਼ੱਕ ਸੱਤਰੋਂ ਟੱਪੇ ਵੇ ਹਾਂ ਸਾਰੇ, ਅਸੀਂ ਕਦੇ ਕਿਸੇ ਨੂੰ ਇਸ ਤਰ੍ਹਾਂ ਨਹੀਂ ਕਿ ਅਸੀਂ ਅੱਜ ਵੀ ਅਸੀਂ ਕਹਿੰਦੇ ਹਾਂ ਕੁੜੀਏ ਤੇਰਾ ਕੀ ਹਾਲ ਹੈ, ਸਾਡੇ ਬੱਚੇ ਸਾਡੇ ਥੱਸ ਪੈਂਦੇ ਆ ਕਿ ਜੇ ਤੁਸੀਂ ਕੁੜੀਓ ਫਿਰ ਅਸੀਂ ਕੀ ਹਾਂ। ਅਸੀਂ ਮਤਲਬ ਅੱਜ ਵੀ ਉਹ ਜਿਹੜੀਆਂ ਹੁੰਦੀਆਂ ਇਕੱਠੇ ਹੋ ਕੇ ਬਾਹਰ ਜਾਂਦੀਆਂ, ਮੈਨੂੰ ਲੈ ਕੇ ਜਾਂਦੀਆਂ, ਬਾਹਰਲੇ ਮੁਲਕਾਂ 'ਚ ਜਾਂਦੇ ਹਾਂ। ਅੱਜ ਘਰ ਦੇ ਵਿੱਚ ਮੈਂ ਜਿਹੜੇ ਸ਼ੌਕ ਜ਼ਿੰਦਗੀ 'ਚ ਨਹੀਂ ਪੂਰੇ ਕਰ ਸਕੀ, ਜਿਸ ਤਰ੍ਹਾਂ ਮੈਂ ਦੱਸਿਆ ਕਿ ਔਰਤਾਂ ਨੂੰ ਸਜਣ ਦਾ, ਕੱਪੜੇ ਪਾਉਣ ਦਾ, ਚੂੜੀਆਂ ਛੱਲੇ ਪਾਉਣ ਦਾ ਇੱਕ ਆਮ ਆਪਣੀ ਪੰਜਾਬੀ ਕਲਚਰ 'ਚ ਪੇਂਡੂ 'ਚ ਹੁੰਦਾ ਹੈ। ਹਰ ਕੁੜੀ ਦੇ ਸੁਪਨੇ ਹੁੰਦੇ, ਹਰ ਕੁੜੀ ਸੁਪਨੇ ਹੁੰਦੇ ਨੇ, ਮੇਰੇ ਟੁੱਟ ਗਏ ਸੀ, ਲੇਕਿਨ ਹੁਣ ਚਾਰ ਦੁਆਰੀ ਦੇ ਅੰਦਰ ਉਹ ਸੁਪਨੇ ਮੈਂ ਆਪਣੇ ਕਿਤਾਬ ਪੂਰੇ ਕਰਨ ਲੱਗੀ ਹੋਈ ਹਾਂ, ਇੱਕ ਆਪਣੇ ਬੱਚਿਆਂ ਨਾਲ ਖੇਡਣ ਲੱਗੀ ਹੋਈ ਹਾਂ, ਇੱਕ ਮੈਂ ਆਪਣੇ ਦਿਖਾਂਤ ਵਿੱਚ ਆਪਣੇ ਪਤੀ, ਜੋ ਹਰ ਇੱਕ ਦਾ ਜੋ ਜਾਂਦਾ ਤਾਂ ਬਹੁਤ ਵੱਡੀ ਕਮੀ ਹੁੰਦੀ ਹੈਗੀ ਹੈ, ਲੇਕਿਨ ਇੱਕ ਪ੍ਰੇਮੀ ਪਤੀ ਜਿਹਨੂੰ ਕਹਿੰਦੇ ਨੇ, ਸਾਡੇ ਇਕੱਠੇ ਕਾਲਜ ਪੜ੍ਹਦੇ ਸੀਗੇ, ਪਤੀ ਦੇ ਨਾਲ ਸ਼ਾਦੀ ਹੋਈ ਸੀ ਅਤੇ ਉਹ ਲੈਂਡ ਲਾਰਡ ਕਰਦੇ ਸੀਗੇ, ਮੈਂ ਇੱਕ ਦੇਸ਼ ਭਗਤ ਪਰਿਵਾਰ ਦੀ ਸੀ, ਇਹ ਵੀ ਇੱਕ ਅਨੋਖੀ ਕਹਾਣੀ ਹੈਗੀ ਸੀ ਸਾਡੀ। ਉਸ ਦੇ ਮੁਤਾਬਕ ਮੈਂ ਉਸ ਸਮੇਂ ਦੇ ਵਿੱਚ ਵੀ ਮੈਨੂੰ ਜੀ ਕਰਦਾ ਤਾਂ ਮੈਂ ਕੁਛ ਲਿਖਦੀ ਹਾਂ, ਬੈਠਦੀ ਹਾਂ। ਸੋ ਮੈਂ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਿਜ਼ੀ ਰੱਖਦੀ ਹਾਂ ਆਪਣੇ ਸ਼ੌਕ, ਆਪਣੀ ਗੱਲ, ਜਿਵੇਂ ਸੰਡੇ ਦੀ ਗੱਲ ਕੀਤੀ ਹੈ ਅਤੇ ਅੱਜ ਮੇਰੀ ਫਰੈਂਡਸ ਦਾ ਮੇਰਾ ਦਿਨ ਹੈਗਾ ਨਿਕਲਣਾ, ਹਰ ਸ਼ਾਮ ਨੂੰ ਮੇਰੀ ਬੇਟੀ ਆਉਂਦੀ ਹੈ, ਅਸੀਂ ਦੋਨੋਂ ਮਾਂ ਬੇਟੀ ਸੈਰ ਕਰਦੇ ਹਾਂ, ਅਤੇ ਮੇਰਾ ਚੈਲੇਂਜ ਹੁੰਦਾ ਆਪਣੀ ਡਾਟਰ ਨੂੰ ਅਤੇ ਆਪਣੀ ਡਾਟਰ ਲਾਅ ਨੂੰ, ਕਿ ਮੇਰੇ ਬਰਾਬਰ, ਈਵਨ ਮੈਂ ਆਪਣੇ ਸਨ ਲਾਅ ਨੂੰ ਵੀ ਚੈਲੇਂਜ ਕੀਤਾ ਸੀ ਕਿ ਤੁਸੀਂ ਵਾਕ ਕਰਨੀ ਹੈ ਅਤੇ ਮੇਰੇ ਬਰਾਬਰ ਕਰੋ, ਕਿੰਨੇ ਤੇਜ਼ ਕਰਦੇ ਹੋ, ਅਤੇ ਉਹ ਥੋੜ੍ਹਾ ਇੰਜੋਏ ਕਰਕੇ ਮੈਂ ਜਾਣ ਕੇ ਉਹਦੇ ਪਿੱਛੇ ਰਹਿ ਗਈ ਸੀ, ਸ਼ਾਇਦ ਉਹ ਸੱਸ ਕਰਕੇ ਉਹਦੇ ਜਾਣ ਕੇ ਥੋੜ੍ਹਾ ਮੈਨੂੰ ਅੱਗੇ ਕੱਢਤਾ। ਉਹ ਵੀ ਬਹੁਤ ਰਿਹਾ, ਪਲੇਅਰ ਰਿਹਾ, ਮੈਂ ਵੀ ਪਲੇਅਰ ਰਹੀ ਹਾਂ ਵਾਲੀਬਾਲ ਦੀ, ਹੋਰ ਸਾਰੀਆਂ ਚੀਜ਼ਾਂ ਦੀ, ਲੇਕਿਨ ਇਹ ਆਪਣੇ ਡਾਟਰ ਜਾਂ ਹੋਰ ਆਪਣੇ ਫਰੈਂਡਸ ਇਹਨਾਂ ਸਾਰਿਆਂ ਵਿੱਚੋਂ ਅੱਜ ਵੀ ਮੈਂ ਵਾਕ ਕਰਨ ਦੇ ਵਿੱਚ ਮੇਰਾ ਹੁੰਦਾ ਕਿ ਮੇਰੀ ਜਿਹਨੂੰ ਪੰਜਾਬੀ 'ਚ ਕਹਿੰਦੇ ਝੰਡੀ ਹੈ। ਬਿਲਕੁਲ ਮੈਮ ਨੇ ਬਹੁਤ ਹੀ ਬਖੂਬੀ ਇੱਕ ਸਤਰ ਕਹੀ, ਇੱਕ ਬਹੁਤ ਹੀ ਬਖੂਬੀ ਗੱਲ ਕਹੀ ਹੈ ਕਿ ਸਾਰੇ ਅਹੁਦੇ ਇੱਕ ਪਾਸੇ, ਸਾਰੀਆਂ ਪੋਜੀਸ਼ਨਸ ਇੱਕ ਪਾਸੇ, ਸਾਰੇ ਗਾਰਡ ਆਫ ਆਨਰ ਇੱਕ ਪਾਸੇ, ਇਨਸਾਨ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸੋ ਇੱਕ ਇਨਸਾਨ ਦੇ ਤੌਰ 'ਤੇ, ਇੱਕ ਔਰਤ ਹੋਣ ਦੇ ਨਾਤੇ, ਅੱਜ ਅਸੀਂ ਕੁਝ ਵਰਕੇ ਫਰੋਲਣ ਦੀ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਦੇ, ਇੱਕ ਅਜਿਹੇ ਸਿਆਸਤਦਾਨ ਦੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਮੁਕੰਮਲ ਤਰੀਕੇ ਦੇ ਨਾਲ ਜੀਆ। ਫਿਲਹਾਲ ਵਰਕੇ ਦੇ ਇਸ ਖਾਸ ਐਪੀਸੋਡ ਵਿੱਚ ਵਿਰਾਮ ਹੋ ਚੁੱਕਿਆ, ਇੱਕ ਛੋਟੀ ਜਿਹੀ ਬ੍ਰੇਕ ਲੈਂਦਾ, ਬ੍ਰੇਕ ਤੋਂ ਬਾਅਦ ਅਸੀਂ ਛੇਤੀ ਲੌਟਦੇ ਹਾਂ, ਤੁਸੀਂ ਬਣੇ।
ਵਰਕੇ ਵੇਖ ਰਹੇ ਸਾਰੇ ਸਰੋਤਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰਭਾਨੀ ਅਨੇਜਾ ਅਤੇ ਸਾਡੇ ਨਾਲ ਅੱਜ ਇਸ ਖਾਸ ਐਪੀਸੋਡ ਵਿੱਚ ਮੌਜੂਦ ਨੇ ਬੀਬੀ ਰਜਤ ਕੌਰ ਪੱਟਾ। ਮੈਮ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਫਿਰ ਤੋਂ। ਬ੍ਰੇਕ 'ਤੇ ਜਾਣ ਤੋਂ ਪਹਿਲਾਂ ਤੁਸੀਂ ਇੱਕ ਬਹੁਤ ਹੀ ਆਪਣੀ ਪਰਸਨਲ ਗੱਲ ਸਾਡੇ ਨਾਲ ਸ਼ੇਅਰ ਕਰ ਦਿੱਤੀ ਗੱਲਾਂ ਗੱਲਾਂ 'ਚ ਕਿ ਤੁਹਾਡੀ ਜ਼ਿੰਦਗੀ ਵਿੱਚ ਨਿੱਜੀ ਤੌਰ 'ਤੇ ਜੋ ਕੁਝ ਵੀ ਵਾਪਰਿਆ, ਭਾਵੇਂ ਉਹ ਸਿਆਸਤ ਦੇ ਵਿੱਚ ਹੋਵੇ, ਭਾਵੇਂ ਇੱਕ ਮਾਂ ਦੇ ਤੌਰ 'ਤੇ ਹੋਵੇ, ਭਾਵੇਂ ਉਹ ਘਰ ਦੇ ਵਿੱਚ ਇੱਕ ਗ੍ਰਸਤੀ ਦੇ ਤੌਰ 'ਤੇ ਹੋਵੇ, ਗ੍ਰਹਿਣੀ ਦੇ ਤੌਰ 'ਤੇ ਹੋਵੇ, ਤੁਸੀਂ ਉਹਨੂੰ ਲਿਖਿਆ ਕਵਿਤਾਵਾਂ ਦੇ ਤੌਰ 'ਤੇ। ਸੋ ਇਹ ਸ਼ੌਂਕ ਮੈਨੂੰ ਲੱਗਦਾ ਕਿ ਹਰ ਕੋਈ ਇਸੇ ਦੇ ਨਾਲ ਵਾਕਫ ਨਹੀਂ ਸੀਗਾ ਕਿ ਇੱਕ ਅਜਿਹੀ ਸਿਆਸਤਦਾਨ ਜਿਹੜੇ ਬਹੁਤ ਹੀ ਬੜਬੋਲੇ ਔਰ ਇੱਕ ਐਕਟਿਵ ਸਿਆਸਤਦਾਨ ਦੇ ਤੌਰ 'ਤੇ, ਇੱਕ ਰੌਬ ਰੱਖਣ ਵਾਲੇ ਸਿਆਸਤਦਾਨ ਦੇ ਤੌਰ 'ਤੇ ਇਹ ਚਿਹਰਾ ਜਾਣਿਆ ਜਾਂਦਾ, ਉਹਨਾਂ ਨੂੰ ਇੱਕ ਆਹ ਵੀ ਸ਼ੌਂਕ ਹੋਗਾ ਕਿ ਉਹ ਆਪਣੀ ਕਿਤਾਬਾਂ ਲਿਖਦੇ ਨੇ। ਸੋ ਕਿ ਇੱਕ ਅਜਿਹੀ ਕੋਈ ਦੋ ਸਤਰਾਂ ਤੁਸੀਂ ਪੇਸ਼ ਕਰਨਾ ਚਾਹੋਗੇ? ਮੇਰਾ ਸ਼ੌਕ ਤਾਂ ਨਹੀਂ ਸੀ, ਉਸ ਸਮੇਂ ਦੀ ਹਾਲਾਤ ਦੀ ਮੰਗ ਸੀ, ਜਿਸ ਕਰਕੇ ਮੈਂ ਅੰਦਰ ਭਰਿਆ ਹੋਇਆ ਮਨ ਆਪਣਾ ਲਿਖਣਾ ਸੀਗਾ। ਇਹਦੇ 'ਤੇ ਮੈਂ ਜਿਸ ਤਰ੍ਹਾਂ ਦੱਸਿਆ ਕਿ ਉਹ ਮੇਰੀ ਸਾਰੀ ਪਰਸਨਲ ਜ਼ਿੰਦਗੀ ਨਾਲ ਰਿਲੇਟਡ ਹੈ, ਆਪਣੇ ਦੁੱਖਾਂ ਨਾਲ ਰਿਲੇਟਡ ਹੈ। ਮੇਰੇ ਕੋਲ ਜਗਜੀਤ ਸਿੰਘ ਬਹੁਤ ਵੱਡਾ ਪੰਜਾਬੀ ਦਾ ਸਿੰਗਰ ਹੋਇਆ ਸੀ, ਉਹਦੇ ਕੋਠੀ 'ਚੋਂ ਮੈਨੂੰ ਮਿਲਣ ਆਏ ਸੀ ਅਤੇ ਉਹ ਮੈਨੂੰ ਮਿਲਣ ਆ ਕੇ ਉਹਨਾਂ ਨੇ ਵੀ ਆਹੀ ਜ਼ਿਕਰ ਕੀਤਾ ਕਿ ਅਸੀਂ ਰਾਣੀ ਜਿੰਦਾਂ 'ਤੇ ਕੋਈ ਫਿਲਮ ਬਣਾ ਰਹੇ ਹਾਂ ਅਤੇ ਮੈਨੂੰ ਵੀ ਪਤਾ ਲੱਗਿਆ ਕਿ ਤੁਸੀਂ ਲਿਖੀ ਇੱਕ ਬਹਾਦਰ ਔਰਤ ਦੀ ਕਹਾਣੀ ਦੇ ਨਾਲ ਤੁਹਾਡੀਆਂ ਲਿਖਤਾਂ ਜ਼ਰੂਰ ਮੇਲ ਖਾਂਦੀਆਂ ਹੋਣਗੀਆਂ ਰਾਣੀ ਜਿੰਦਾਂ ਨਾਲ, ਉਹ ਦਿਓ। ਮੈਂ ਉਹਨਾਂ ਨੇ ਦੇਖ ਲਿਆ, ਉਹਨਾਂ ਨੇ ਪੜ੍ਹ ਵੀ ਲਿਆ, ਪਰ ਮੈਂ ਉਹਨਾਂ ਨੂੰ ਕਿਹਾ ਵੀ ਸੋਰੀ, ਇਹ ਮੇਰੀ ਨਿੱਜੀ ਜ਼ਿੰਦਗੀ ਹੈ, ਉਹ ਕਹਿੰਦੇ ਵਰਤ ਲਿਆਉਣਾ ਨਹੀਂ, ਤੁਸੀਂ ਉਹਦੇ ਵਿੱਚ ਨਹੀਂ ਵਰਤ। ਮੇਰੇ ਬੇਟੇ ਨੇ ਵੀ, ਕਿਉਂਕਿ ਮੈਨੂੰ ਕਾਲਜ ਸਮੇਂ ਤੋਂ ਥੋੜ੍ਹਾ ਗਾਉਣ ਦਾ ਵੀ ਸ਼ੌਕ ਸੀਗਾ, ਸਾਡੇ ਫਾਦਰ ਗਾਉਣ ਨਹੀਂ ਸੀ ਦਿੰਦੇ ਹੁੰਦੇ, ਲੇਕਿਨ ਅਸੀਂ ਬੈਕ 'ਤੇ ਹੋਸਟਲਾਂ 'ਚ ਹੀ ਰਹੇ ਹਾਂ, ਸਾਨੂੰ ਦੂਜੇ ਕਾਲਜਾਂ 'ਚ ਘੱਟ ਗਏ ਹਾਂ, ਇੱਕ ਵਾਰੀ ਗਈ ਹਾਂ ਸੰਗਰੂਰ ਮੈਂ, ਅਤੇ ਉਹਨਾਂ ਦੇ ਵਿੱਚ ਵੀ ਸਾਨੂੰ ਆਪ ਹੀ ਗਰੁੱਪ ਸੌਂਗ ਜਾਂ ਪੁਰਾਣੇ ਧਾਰਮਿਕ ਸੌਂਗ ਸਾਡੇ ਉਹੋ ਜਿਹੇ ਗਾਉਂਦੇ ਸੀਗੇ, ਅਤੇ ਮੇਰੇ ਪਤੀ ਨੇ ਵੀ ਮੇਰੀ ਰਿਕਾਰਡ ਕੀਤੀਆਂ ਸੀ, ਉਸ ਵੇਲੇ ਜਦੋਂ ਅਸੀਂ ਬਾਹਰ ਜਾਂਦੇ ਹੁੰਦੇ ਤਾਂ ਉਹਨੇ ਰਿਕਾਰਡ ਕਰ ਲੈਣੀਆਂ ਵੀ ਆਹ ਮੈਨੂੰ ਸੁਣਾ, ਆਹ ਮੈਨੂੰ ਸੁਣਾ, ਇਸ ਤਰ੍ਹਾਂ ਦੀਆਂ ਹੁੰਦੀਆਂ ਸੀਗੀਆਂ। ਮੇਰੇ ਬੇਟੇ ਨੇ ਕਿਹਾ ਕਿ ਜਿਹੜੀਆਂ ਤੁਹਾਡੀਆਂ ਕਿਤਾਬਾਂ ਮੰਮਾ, ਇਹ ਮੈਂ ਰਿਕਾਰਡ ਕਰਵਾਉਣੀਆਂ, ਅਤੇ ਮੈਂ ਰਿਕਾਰਡ ਤਾਂ ਕਰਾ ਲਈਆਂ, ਕੈਸੇਟ ਬਣਾ ਲਈ ਮੇਰੇ ਬੇਟੇ ਨੇ ਆਪ ਹੀ ਉਹਦੇ 'ਚ ਮਿਊਜ਼ਿਕ 'ਤੇ। ਉਹ ਬੇਟੀ ਮੇਰੀ ਜਦੋਂ ਕਦੇ ਕਿ ਰਿਕਾਰਡ ਕਰਕੇ ਮੈਂ ਕਰ ਰਹੀ ਹੁੰਦੀ ਸੀ, ਕਈ ਵਾਰ ਉੱਠ ਕੇ ਬਾਹਰ ਚਲੀ ਜਾਂਦੀ, ਮੈਨੂੰ ਇਹ ਲੱਗਦਾ ਵੀ ਇਹਨੂੰ ਮੇਰੀ ਇਹਨੂੰ ਇੰਟਰਸਟਿੰਗ ਨਹੀਂ, ਇਹਨੂੰ ਬੋਰਿੰਗ ਲੱਗਦਾ ਮੇਰਾ ਸਬਜੈਕਟ। ਲੇਕਿਨ ਬਾਅਦ 'ਚ ਮੇਰੀ ਬੇਟੀ ਨੇ ਦੱਸਿਆ ਕਿ ਮੰਮਾ, ਜਿਹੜੀ ਤੁਹਾਡੀ ਦਰਦਨਾਕ ਆਵਾਜ਼ ਦੇ ਵਿੱਚ ਤੁਸੀਂ ਇੱਕ ਦਰਦਨਾਕ ਸਤਰਾਂ ਕਹਿ ਰਹੇ ਹੋ, ਉਹ ਮੈਥੋਂ ਸੁਣੀਆਂ ਨਹੀਂ ਜਾਂਦੀਆਂ, ਅਤੇ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਹੰਝੂ ਆਉਣ, ਮੇਰੇ ਅੱਖਾਂ ਦੇ ਵਿੱਚ, ਮੈਂ ਤਾਂ ਬਾਹਰ ਚਲੀ ਜਾਂਦੀ। ਉਹ ਮੈਂ ਬਣਾਈਆਂ ਵੀ, ਲੇਕਿਨ ਉਹਨਾਂ ਨੂੰ ਮੈਂ ਅੱਜ ਵੀ ਬਾਹਰ ਨਹੀਂ ਕੀਤਾ, ਹੁਣ ਫਿਰ ਉਹਨਾਂ ਨੂੰ ਮੈਂ ਕੰਪਾਈਲ ਕਰਨ ਲੱਗੀ ਵੀ ਹਾਂ। ਉਹਦੇ ਵਿੱਚ ਕਿਉਂ, ਕਾਰਨ ਕੀ ਹੈ? ਇੱਕ ਤਾਂ ਮੈਂ ਦੱਸਿਆ ਕਿ ਇਹ ਕਾਰਨ ਹੈ ਕਿ ਉਹ ਬਿਲਕੁਲ ਨਿੱਜੀ ਜ਼ਿੰਦਗੀ, ਜਿਵੇਂ ਮੈਂ ਪਹਿਲੀ ਵਾਰ ਲਿਖਿਆ, ਮੈਨੂੰ ਨਹੀਂ ਪਤਾ ਹੁੰਦਾ ਮੈਂ ਨਾਵਲ ਪੜ੍ਹਦੀ ਜ਼ਰੂਰ ਸੀ, ਲਿਖਤਾਂ ਕੀ ਹੁੰਦੀਆਂ, ਕਹਾਣੀਆਂ ਕੌਣ ਰਾਈਟਰ ਕੀ, ਮੈਨੂੰ ਨਹੀਂ ਕੁਛ ਪਤਾ। ਮੈਂ ਆਪਣੇ ਪਤੀ ਤੋਂ ਬਾਅਦ ਜੋ ਪਹਿਲੀ ਵਾਰ ਇਕੱਲੀ ਗਈ, ਜਦ ਤੱਕ ਸਾਡੀ ਸ਼ਾਦੀ ਸੀਗੀ ਲਾਲੀ ਜੀ ਜਿੰਦੇ ਸੀ, ਕੋਈ ਐਸਾ ਇੱਕ ਇੰਸੀਡੈਂਟ ਨਹੀਂ ਜਿੱਥੇ ਮੈਂ ਇਕੱਲੀ ਗਈ ਹੋਵਾਂ, ਜਾਂ ਕੋਈ ਜਿੱਥੇ ਅਸੀਂ ਇਕੱਲੇ ਅਡਰੇ ਹੋਈਏ ਕਿਸੇ ਦਿਨ, ਕੋਈ ਇੱਕ ਦਿਨ ਵੀ ਨਹੀਂ ਆਪਣੇ ਪੇਕਿਆਂ ਮਾਪਿਆਂ ਦੀ ਅੱਡ ਗਏ ਸੀ, ਇਕੱਠੇ ਹੀ ਰਹਿੰਦੇ ਸੀ ਅਸੀਂ। ਅਤੇ ਉਹਦੇ 'ਤੇ ਜਦੋਂ ਪਹਿਲੀ ਵਾਰ ਮੈਨੂੰ ਜਾਣਾ ਪਿਆ, ਬੜੇ ਹਿਚਕਚਾਹਟ ਤੋਂ ਬਾਅਦ ਬੜਾ ਮੇਰੇ 'ਤੇ ਪ੍ਰੈਸ਼ਰ ਪਾਇਆ ਕਿ ਉੱਥੇ ਇੱਕ ਲਾਲੀ ਉਹਨਾਂ ਦੀ ਦੋਸਤੀ ਸੀ, ਉਹ ਫੌਜ 'ਚ ਮਾਰੇ ਗਏ ਸੀ, ਲੀਲਾਂ ਛੋਟੀ ਜਿਹਾ ਬੰਦਾ ਬਹਾਦਰ ਗੁਰਜੰਟ ਸਿੰਘ, ਉਹਦੀ ਵਰਸੀ 'ਤੇ ਜਾਣਾ ਸੀ ਮੈਂ, ਅਤੇ ਮੈਨੂੰ ਬੜਾ ਕੰਪਲਸ਼ਨ ਆ ਘਰਦਿਆਂ ਨੇ, ਉਹਨਾਂ ਨੂੰ ਘਰੋਂ ਬਾਹਰ ਕੱਢੋ, ਮੈਂ ਮੰਜੇ 'ਤੇ ਪੈ ਗਈ ਸੀ, ਅਤੇ ਮੈਨੂੰ ਮੈਨੂੰ ਪਤਾ ਹੀ ਨਹੀਂ ਸੀ, ਉਹਨਾਂ ਦੇ ਸ਼ੌਕ ਸੀ ਜਾਨਵਰ ਰੱਖਣ ਦੇ, ਮੈਂ ਜਾਨਵਰਾਂ ਦੇ ਸ਼ੌਕ ਦੇ ਖੁੱਡੇ ਦੇ ਕੋਲ ਆਪਣੇ ਮੰਜੇ ਉਡਾ ਕੇ ਗਜ਼ਲਾਂ ਸੁਣੀ ਜਾਂਦੀ, ਉਦਾਸ ਜਿਹੜੀਆਂ ਹੁੰਦੀਆਂ ਸੀ। ਤਾਂ ਮੈਨੂੰ ਜਦੋਂ ਲੈ ਕੇ ਗਏ ਤਾਂ ਮੈਨੂੰ ਐਂ ਜਿਵੇਂ ਮੈਨੂੰ ਐਂ ਸਮਝ ਨਹੀਂ ਸੀ ਆ ਰਹੀ ਕਿ ਮੈਂ ਬੇਸ਼ੁਦਾ ਵਾਂਗੂ ਜਾ ਰਹੀ ਸੀ ਉੱਥੇ, ਕਿ ਮੈਂ ਸੁਰਤੀ ਕੋਈ ਨਹੀਂ, ਧਰਤੀ ਹਿੱਲ ਰਹੀ ਸੀ, ਸਾਹਮਣੇ ਘੁੰਮ ਰਹੀ ਸੀ, ਉੱਥੇ ਮੈਂ ਸਟੇਜ 'ਤੇ ਬੈਠੀ ਹਾਂ, ਮੈਨੂੰ ਸਟੇਜ 'ਤੇ ਬੈਠੀ ਨੂੰ ਕੋਈ ਪਤਾ ਨਹੀਂ, ਉੱਥੇ ਮੈਨੂੰ ਇਹੀ ਇੱਕ ਫੀਲਿੰਗ ਹੋਈ ਕਿ ਮੇਰੇ ਪਿੱਛੇ ਆ ਕੇ ਲਾਲੀ ਜੀ ਖੜ੍ਹੇ ਹੋਏ ਨੇ, ਅਤੇ ਉਹਨਾਂ ਨੂੰ ਮੈਂ ਉੱਥੇ ਮੇਰੇ ਦਿਮਾਗ 'ਚ ਇਹੀ ਸਤਰਾਂ ਆਈਆਂ, ਤੇਰੇ ਵਾਜੋਂ ਤੇਰੇ ਪਿੰਡ ਵਿੱਚ ਕਿੰਝ ਸੱਜਣਾ ਮੈਂ ਹੋ ਕੇ ਆ ਗਈ, ਉਹੀਓ ਰਾਹਾਂ ਉਹੀਓ ਪੈਂਡੇ, ਕਿੰਝ ਸੱਜਣਾ ਮੈਂ ਛੋ ਕੇ ਆ ਗਈ। ਮੈਂ ਇਸ ਤਰ੍ਹਾਂ ਦੀ ਕਰਕੇ ਲਿਖੀ, ਉਹਦੇ ਵਿੱਚ ਹੋਰ ਵੀ ਸੀ ਕਿ ਤੂੰ ਮਲਕੜੇ ਜੇ ਮੇਰੇ ਕੋਲੇ ਖੜੋਤਾ, ਤੈਂ ਕਿੰਨ ਤਬੀਤ ਸੀ, ਮੈਂ ਕਿੰਨ ਤਬੀਤ ਸੀ, ਆਵਾਜ਼ ਤੇਰੇ ਇੱਕ ਰਾਤ ਦੇ ਸੱਜਣਾ, ਇਸ ਤਰ੍ਹਾਂ ਦੀ ਕਰਕੇ ਲਿਖੀਆਂ ਸੀ ਮੈਂ। ਉਹ ਮੈਂ ਆਮ ਹੀ ਜਦੋਂ ਆਈਆਂ ਅਤੇ ਮੇਰੀ ਸਿਸਟਰ ਰਪਾਲ ਕਹਿੰਦੀ ਅੱਜ ਕਿਵੇਂ ਤੂੰ ਚਾਹਿਆ ਜੀ, ਠੀਕ ਹੋਇਆ? ਮੈਂ ਹਾਂ ਮੇਰੇ ਮਨ 'ਚ ਆਇਆ, ਇਹਨੇ ਹੁਣੇ ਲਿਖੇ ਨੂੰ, ਅਤੇ ਕਹਿੰਦੀ ਲਿਖਤਾਂ ਜਿਹੜੀ ਹੁੰਦੀ ਨਾ ਮਨ ਦੀ, ਕਹਿੰਦੀ ਫੀਲਿੰਗ ਹੁੰਦੀ ਹੈ, ਕੋਈ ਸਪੈਸ਼ਲ ਸੋਚ ਕੇ ਨਹੀਂ ਕੋਈ ਬਣਦਾ, ਮੈਂ ਰਾਈਟਰ ਬਣਦਾ। ਸੋ ਇਸੇ ਤਰ੍ਹਾਂ ਨਾਲ ਫਿਰ ਜਿਸ ਵਕਤ ਇਹ ਲਾਲੀ ਦੇ ਚਲੇ ਜਾਣ ਤੋਂ ਬਾਅਦ ਹੀ ਹੈਗੀ ਹੈ, ਫਿਰ ਉਸ ਤੋਂ ਬਾਅਦ ਜਦੋਂ 2 ਮਹੀਨਿਆਂ ਬਾਅਦ ਮੇਰੇ ਬੇਟਾ ਹੋਇਆ ਸੀਗਾ, ਉਦੋਂ ਮੈਂ ਫਿਰ ਆਪਣਾ ਲਿਖਿਆ ਸੀਗਾ ਕੱਚੇ ਨਾਤੇ ਜੁੜਦੇ ਦੇਖੇ, ਕਿ ਬਈ ਬੇਟਾ ਮੇਰੇ ਭਾਵੇਂ ਹੋ ਗਿਆ, ਪਰ ਮੈਨੂੰ ਬੱਚੇ ਸੈਕੰਡਰੀ ਚੀਜ਼ 'ਤੇ ਸੀ, ਲਾਲੀ ਜੀ ਲਈ ਮੈਂ ਪਹਿਲ 'ਤੇ ਸੀ ਅਤੇ ਬੱਚੇ ਸੈਕੰਡ ਸੀ, ਉਹ ਮੇਰੇ ਲਈ ਉਹ ਪਹਿਲ 'ਤੇ ਸੀ ਸੈਕੰਡ 'ਤੇ, ਕੱਚੇ ਨਾਤੇ ਜੁੜਦੇ ਦੇਖੇ ਪੱਕੇ ਟੁੱਟਦੇ ਦੇਖੇ ਨੇ, ਧਰਤੀ ਅੰਬਰ ਦੋਵੋਂ ਮੈਂ ਅੱਜ ਇਕੱਠੇ ਰੋਂਦੇ ਵੇਖੇ। ਸੋ ਇਸ ਤਰ੍ਹਾਂ ਦੀਆਂ ਗੱਲਾਂ, ਕਿਉਂਕਿ ਮੈਂ ਜਿਸ ਵਕਤ ਉਹਨਾਂ ਨੂੰ ਮੀਂਹ 'ਚ ਭੇਜਣ ਦਾ ਸ਼ੌਕ ਹੁੰਦਾ,
कि मैं अज एक पत्थर हो चुकी हाँ, मैं भी इस तरह बारिश पै रही है, शायद ये बारिश में लाली आवे, शायद वो ख्याल आवे, जिस तरह आवे। और कई ऐसे इंसीडेंट वापरे भी कि मैं एक बार अपनी चाबी मैं अपनी अलमारी उपर रख दें, मैं चाबी उपर रखती तो मैं जो खोलन लगी मैं चाबी ना मिली कितों, तो मैं बड़ी खिंच के जमा लाली तुम आप चले गए, मैं कितने छड़ गए, मैं क्यों मैं किमें जाव मैं की करा, मैं ए करके मैं अलमारी बनी पिट करके मैं ए बोल रही हाँ जी, तो मैं जो फिर ए पिछे मुड़ के झाकी बारी खुली पई जी। इवें जिमें राहुल मेरा बेटा एक बार पिया तो वो उपर एक लाइट लगी हुई सी मंजा नाल सी, तो वो तार टुट गई, वो मेरे बेटे से डिगनी सी, लाली जी की फोटो लगी हुई सी उत्ते, जिमें उन्होंने आप फड़ के अपने आप को रख लिया होना, फोटो अद्धी सड़ गई, बेटे ने बचाया। मतलब मेरी जिंदगी ऐसे इंसीडेंट होए ने कि मैं जो बहुत औखी होंगी हाँ तो मैं कितों ना किसी ना किसी रूप में उन्होंने ख्याल तो उन्होंने प्रेजेंस मैं महसूस करती हूँ, कई बार की है। सो इसलिए मैं उदो ये लिखा सीगा जो राहुल आया ये इट्ठे रोंदे देखे ने, एक लंबी पोएम सी। फिर मैं सारे गम दुख च मैं कहा कि अपनी माँ को जाके कद कद बहुत मन भरता, बच्चा सामने मैं लोगों सामने नहीं रोंदी, बाहर मेरा ही कठोर हिरदा वाली औरत बनया हुआ इंप्रैशन, तो मैं जाके फिर अपनी माँ को जाती उत्थे मैं भुब्बा मार के रोंदी हर गल्लां याद कर, मैंने ये हुंदा कि मैं इतों सुनी जाओ कोई गल्लां, मेरे तो कहानियां सुनी जाओ, मेरी माँ ने सुनी जानी, मैं कहना सुनाई जा गल करी जा। जो मेरी माँ भी पूरी हो गई तो मैंने फिर लगे भी हूँ तो मैं की करा, हूँ तो मैं कुछ भी नहीं, मैं हूँ आपका अंदरला दुख भी नहीं कढ़ सकती। फिर मैं लिखा कि दुखा की किताब सही हो फुला कि कोल नहीं रोंदा होया दिल अज फुल कि। सो मैं इस तरह लिखिया सारिया चीज़ा बनाइया, तो ये इंसीडेंटा नाल जिवें कई राजसभा अजकल करप्शन के आया उन्होंने भी कई देखिया, ये मैं इस करके ज़्यादा इनू रख रही हूँ बंद। मैं कहा मैं बेटा जिस वक्त वो पोएमा सामने आनिया ने वो एक थोड़ा एक वराग भरी औरत रोंदी हुई औरत को अलावा कुछ नहीं मिलना, उस चीखा सुनगियाँ तो रोने सुन गए हंझू सुन गए भरे हुए हंझू की किताब सुनगी। तो मैं नहीं चाहती कि एक जो इंप्रैशन मेरे लिए यह हैगा कि सियासत के औरत को बहुत स्ट्रोंग होकर रहना पैदा, जिवें तुसीं भी शुरू गल की कि किन्निया तरह के हालातों किन्निया तरह के इल्जामों किन्ने तरह के अटैक्स में एक निकल के औरत अगे आउंदी है, स्पैशली इस फील्ड दे विच। इस करके मेरा उत्थे कठोरता नाल सख्ती दे नाल अपना अपनी आत्मा ते अंदरला मन मार के जिहड़ा मेरा मैं दस्सिया कि इमोशनल सॉफ्टनैस दा भरिया वा, हर एक दी हमदर्दी करनी तर्स करना हर एक नूं समझना उहदी सोच मुताबिक, इह जिवें कि सच ही कहा कि ठीक कह रहा है इह बंदा आई है जिवें मैं सोचा, तो इस तरह दीआं सोचां वाली मैं अंदरों औरत हैगीआं जिहड़ीआं मेरीआं पोएमां दस्सणगीआं। तो मैं अज अपने आप का यह इंप्रैशन अपने जाँदी नहीं होना चाहती कि कठोर औरत आकर रो पई, तो मैं नहीं वो मेरे मरण तो बाद रो पई औरत जब ना हस पई औरत बाद लोग देखेंगे मेरा परिवार देखूगा, तो ता करके मैं उन्होंने अपनी मन बाला जी बाहर लेके नहीं आ रही। मेरे को लफ्ज नहीं ने, मैं भी कुछ नहीं कह रही, इन्नी खूबसूरत सत्रा और वो बिल्कुल वो दर्द वो खालीपन वो तुसीं हंडाया, वो तुसीं हंडा रहे हो, उन्हों असी अपने शब्दों में बयान नहीं कर सकते। हर कोई तुहाडे दर्द नू तकलीफ नू सुन सकदा, लेकिन कहिंदे ने ना जिसतन लागे सोतन जाने, सो उन्हों ही पता है कि वह किस माहौल दे विच निकल रहा है ते बाहर वह किस तरीके का करैक्टर प्ले कर रहा है। पहला जिक्र किया सी तुसी कि औरत जिहड़ा अज का सिनेरियो है अज का टाइम है उस टाइम की जेकर सियासत की गल की जाए तो अज दे सियासत की गल की जाए औरतां सियासत दे विच बहुत अगे आई ने, हुण एम एल एज़ भी बन रही ने, म्यूनसिपल कोऑपरेशन के इलैक्शन भी लड़ रही ने, पंचायती इलैक्शन भी लड़ रही ने, हर फील्ड के विच इत्थे तक कि बहुत उच्चे पद्धर ते रक्षा मंत्री तक वित्त मंत्री तक बनिया हुई ने, लेकिन तुहानू लगता है कि जो पॉलिटिक्स के विच एक औरत नू रुतबा मिलना चाहिदा सी, एक स्पेशल इंपॉर्टेंस मिलनी चाहिए सी, एक स्पेशल पार्ट मिलना चाहिए सी, अलग तो एक मिलना चाहिए सी, और वो मिल पाया मुकम्मल पूरा कर पाया? नहीं, वो अजे भी मुकम्मल जिन्होंने कहने ठीक है मिले है, बहुत कुछ मिले है, जिम्मे तुम आप ही दस्या है 33% की रिजर्वेशन सारिया फील्डा चल के और तक आई हैं ऑफिसर, मैं खास तौर पर अपने समय जो मैं सीएम से उदो मैं डीसीज एस पी लाइया सी बहुत औरत, उन्होंने बहुत बाखूबी काम किया, मैं चीफ सैकटरी भी बनाना चाहती सी औरत जी कदम नहीं बनी अज तक मिस्टर जमान को, लेकिन उन्हें फिर जिम्मे औरत कुर्बानी की भावना हूँ कहीं जी मेरे पति बना दो वो काफ़ी जूनियर से मिस्टर जमान। सो अज भावें सारिया मिली हैं लेकिन अजय मैं समझती हाँ कि वो औरत जिदे बारे बाबा नानक देव जी ने भी लिखा से सो कि बंदा उन्होंने बंदा कह तो रोकया क्योंकि लोग बंदा इस मीनस कहें इसका मतलब होया, फिर बंदा समझते से उस पैर की जुत्ती समझते से उस वक्त भावें काफ़ी अगे आई है, लेकिन अजे भी मैं समझती हाँ कि
जे ओदी काबिलियत बराबर दी है, जे ओदी हिम्मत ते काम कार गुजारी बराबर दी है, तो फिर 10% 20% 30% क्यों? बिल्कुल, मैं तो कहनी परसेंटेज किसी च भी ना हो। बिल्कुल, जो कैपेबल है चाहे आदमी है चाहे औरत है, उन्हां दी क्वालिटी उन्हां दी काबिलियत उस दे उत्ते होना चाहिए। सो अजे भी औरत नूं जिहड़ी हैगी है वह डबल जिंदगी एक घर दी औरत दे तौर ते जीणी पैंदी है। जे तुसीं आप देखो कि बच्चों नूं जे संभालना है, मियां बीवी अगर वह मुलाजम दोए कम करते हैं तो औरत ने बच्चों नूं स्कूल टिफिन ते रोटियां भी पाउणियां, कपड़े भी धोने हैं, बीमार टमार हो तो वह करना, तो पति का भी कपड़े तैयार करने, फिर उसके बाद घर का सारा संभाल करके आ जाके फिर उन्हें उही जिवें जिहड़ी नौकरी ते आदमी कम करदा है जिस तरह औरत भी कितने कम करती है, फिर जाके अपनी ड्यूटी बजाउणी है। जे उस तो असीं मेहनत डबल करनी पैंदी है तो साढ़े असीं आ 20-30% च क्यों खड़े हाँ? तो ये स्पैशल ये साड़ी मदद होनी चाहिए है औरत के बारे में। मैं मदद नहीं समझती इस वेरी राइट कि असी मदद नहीं है, ये साड़ा हक है, वो साड़ा हक सानू मिलना चाहिए। जिम्मे किसी ने कहा सी मेरा हक इत्थे रख। बिल्कुल मैम, हर किसी की लाइफ तुसी अपने जिंदगी के बहुत खूबसूरत पल साढ़े नाल वांझे कर रहे हो। जिंदगी दे विच ना हर किसी के बहुत ही प्यारे मोमेंट्स होंगे ने, एक टर्निंग पॉइंट भी होंगे जिस टाइम उन्हें लगता है कि इस पॉइंट ने इस मोमेंट ने मेरी जिंदगी बदल के रख दी। उस टाइम तो वह पल कई बार बहुत अखा चुभ रहा हों, अपने दिल में चुभ रहा हों कि इस समय ने मेरे नाल की हंडा दिता, समय ने मेरे नाल की कर दिता, लेकिन बाद चो लगता है कि उस समय ने अगर उस समा ना वेख्या हों तो अज मैं मेरा आ किरदार वेखन ना लगता। उस समा वह मोमेंट पत्थल मैम की भी जिंदगी कोई सी? मैं यही दस कि मैं बी ए कर बाद एम ए की तैयारी कर रही थी, सपने लैके कुछ कि हूँ मेरी तैयारी है, इस बाद शादी होनी है। लेकिन मैनू इंदिरा जी ने फैसला करके मैं टिकट का 25% टुक करता, तो मैं कई बार सुना चुकी हूँ, पुरानी हो गई है गल वैसे। लेकिन उस वेले जब मेरे फादर ने कहा कि आ पोलीटिकल दीवा तू बुझा दे जा रख लै बेटा, तो मेरे वक्त उस वक्त कौड़ा हुक्मनामा कोई है नहीं सी। मेरी एक जिंदगी ज्यों की जिंदगी की कुर्बानी मंग रहे हैं मेरे पिता जी, वो बहुत कौड़ा सी। नंबर वन। नंबर टू, जो असं पढ़ते स्कूलों के उस वेले लोगों ने कुड़ियों ने जिन्हें माँ बाप आपके कारोबार पे से कमाइया करते सी, जो जिस तरीके उन्होंने बिजनेस कारोबार से पैसा कमाया सी, परिवार की लड़कियाँ अच्छे अच्छे कपड़े अच्छे अच्छे साधन साइकिल तो बहुत वड्डी गल होंदी साइकिलों पर आना। लेकिन मैं जब देखना कि असी अपने घर का बुनिया खद्दर साढ़े माँ बाप ने पैसा बनाने की बजाए कारोबार बनाने की बजाए सानू चंगी स्कूलों तालीमां दवाने की बजाए सानू भी जेलों से रेलों से रखिया और घर बर्बाद सारे जब्त हो गए, जमीन जब्त हो गई, बनाने की बजाय उन्होंने सारा कुछ गुबारता देश के उत्तों की। तो अज यही कारण है कि साढ़े कमाने वाले के बच्चे ता पा रहे हैं, तो गवाने वाले के बच्चे असी एक घर के जो सा गुआढ़ी फर्जी मुंडे ताणा मुंडे उत्तों कदर लैके शौक हैगा सी घर के असी रंग लेना कि पीला कमीज रंग लिया काला पजामा रंग लिया खद्दर दाई तो दुपट्टा ले लिया वो पाने भी कदम असी भी अच्छे कपड़े पावे सानू भी कितने नसीब होगा। ये सारिया चीज़ा फिर मैं अपने फादर से जब चुका कोई गल उस वक्त माड़ी लगती है मैंने उस वक्त फिर माड़ा लगता कि किया साडे माँ बाप ने देश लई तां इन्होंने बहुत वड्डी कुर्बानी करती पर इन्होंने अपने बच्चों लई की किया। अज इस देश भगती की की वैल्यू है जी कहने मार्केट वैल्यू की है अज कौन पुछता इस तो यह मैं उस वक्त लगता सी। मेरे फादर ने कहना बेटा चिट्टे इस दाग ना लाई तू एक दिन वजीर बनेगी, मेरे फादर ने एक दिन तू वजीर बनेगी, मेरी एक दिन बेटी वकील बनूगी और वाकई वकील बनी मेरी छोटी भैन तो मैं वजीर बनी। उदों सानू ये लफ्ज़ बड़े कौड़े लगते भी की कही जाते हैं, असी तो अपनी मस्त जिंदगी सोची हुई है। मेरे हस्बैंड सोचते भी एक ओपन जीप होगी आप घुमा गए उन्होंने को हैगी घुमा गए और घुमाऊँ आ दिखाऊँ तेरे श्रीनगर लैके जाऊँ तो मैं तो ऐसी कि भी जिंदगी डीक रही है रात सरदल देहड़ी तो खड़ के मेरा तो मेरे फादर मैनू इस पास पाता। उदों जी गल लगती सी मैंने कि साड़ी पीलीट की ए मार्केट वैल्यू की है इस देशभक्ति की। लेकिन अज मैं देखिया कि अज तक भी लोग उस देशभक्ति उस वक्त दीतिया कुर्बानियां या जो कुछ मैं हाँ हीरा सिंह भट्ठल की धी करके मैं जाना जाता ठीक है मैं अपने बाप का सिर इस करके नहीं मनी होने दिता कि हालांकि भी हीरा सिंह भट्ठल की धी करके भी वहाँ मिल गया पर वो नलायक से तो कम नहीं होया भी मेरे बाप लिए एक लांभा से बिल्कुल पूरा किया। सारिया सिचुएशन जो उस वक्त माड़िया लगदियां सी हूँ चंगी लगदियाँ। बिल्कुल
ਇੱਕ ਸਿਆਸਤਦਾਨ ਹੋਣ ਦੇ ਨਾਤੇ ਤੁਸੀਂ ਬਹੁਤ ਹੀ ਬਖੂਬੀ ਗੱਲ ਕਹੀ ਹੈ, ਔਰ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਵਿੱਚ ਇਹ ਲੋੜੀਂਦੀ ਵੀ ਹੈ, ਔਰ ਸਾਰਿਆਂ ਨੂੰ ਸਮਝਣ ਦੀ ਲੋੜ ਹੈ, ਹਰ ਸਿਆਸੀ ਪਾਰਟੀ ਨੂੰ, ਹਰ ਸਿਆਸਤਦਾਨ ਨੂੰ। ਮੈਮ, ਮੇਰੇ ਕੋਲ ਸਵਾਲ ਵੀ ਬਹੁਤ ਨੇ, ਔਰ ਤੁਸੀਂ ਸ਼ਖਸੀਅਤ ਇਸ ਤਰੀਕੇ ਦੀ ਹੋ, ਬਹੁਤ ਡੂੰਘੀ ਸ਼ਖਸੀਅਤ, ਕਿ ਜਿਨ੍ਹਾਂ ਨਾਲ ਜਿੰਨਾ ਸਮਾਂ ਬਤੀਤ ਕੀਤਾ ਜਾਵੇ ਓਨਾ ਘੱਟ ਹੈ, ਲੇਕਿਨ ਮੇਰੇ ਕੋਲ ਫਿਲਹਾਲ ਇੱਥੇ ਸਮਾਂ ਘੱਟ ਹੈ। ਸੋ ਇੱਕ ਆਖਰੀ ਸਵਾਲ ਜਾਣ ਤੋਂ ਪਹਿਲਾਂ, ਉਨ ਤਮਾਮ ਔਰਤਾਂ ਦੇ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜਿਨ੍ਹਾਂ ਲਈ ਤੁਸੀਂ ਇੱਕ ਰੋਲ ਮਾਡਲ ਬਣ ਕੇ ਸਾਹਮਣੇ ਆਏ? ਮੈਂ ਬੇਸ਼ੱਕ ਕਹਿੰਦੀ ਹਾਂ ਕਿ ਆਪਣੇ ਅੰਦਰ ਦੀ ਬਹਾਦਰ ਔਰਤ ਨੂੰ ਜਗਾ ਕੇ ਰੱਖੋ। ਕਦੇ ਵੀ ਤੁਸੀਂ ਉਹਨਾਂ ਕੰਮਾਂ ਤੋਂ ਨਾ ਡਰੋ ਜਿਹੜੇ ਕੰਮ ਸਹੀ ਨੇ, ਉੱਥੇ ਤੁਹਾਡੇ ਹਜ਼ਾਰਾਂ ਦੁਨੀਆ ਖਿਲਾਫ ਹੋਏ, ਡੋਂਟ ਵਰੀ, ਪਰਵਾਹ ਨਾ ਕਰੋ। ਆਪਣੇ ਫਰਜ਼ਾਂ ਨੂੰ, ਆਪਣੀ ਜ਼ਿੰਮੇਵਾਰੀ ਨੂੰ ਅੱਗੇ ਲੈ ਕੇ ਆਪਣੇ ਹੱਕ ਦੀ ਪੂਰੀ ਆਸ ਕਰਦੇ ਹੋਏ, ਉਹਦੇ ਵੱਧਦੇ ਹੋਏ ਨੂੰ ਪ੍ਰਾਪਤੀ ਕਰਨ ਵਾਸਤੇ ਅੱਗੇ ਵਧੋ। ਅਤੇ ਅੱਜ ਦੀ ਔਰਤ ਜਿਵੇਂ ਕਿ ਹੈ ਕਿ ਅੱਜ ਦੀ ਔਰਤ ਬਹਾਦਰ ਹੈ, ਲੜ ਸਕਦੀ ਹੈ, ਅਤੇ ਅੱਜ ਅਸੀਂ ਇਹੀ ਆਸ ਕਰਦੇ ਹਾਂ ਕਿ ਆਪਣੇ ਅੰਦਰਲੀ ਜਿਹੜੀ ਤੁਸੀਂ ਕੁਰਬਾਨੀ ਦੀ ਭਾਵਨਾ ਹੈ, ਸੈਕਰੀਫਾਈਸ ਕਰਨ ਦੀ ਤੁਹਾਡੀ ਹੈਗੀ ਹੈ ਭਾਵਨਾ, ਸੰਘਰਸ਼ ਅਤੇ ਮਿਹਨਤ ਕਰਨ ਦੀ ਭਾਵਨਾ, ਉਹਨੂੰ ਜਗਾਓ। ਕਿਸੇ ਵੀ ਛੋਟੀਆਂ ਗੱਲਾਂ ਤੋਂ ਘਬਰਾ ਕੇ ਪਿੱਛੇ ਨਹੀਂ ਹਟਣ ਦੀ ਲੋੜ, ਅੱਗੇ ਆ ਕੇ ਆਪਣੇ ਦੇਸ਼ ਨੂੰ ਸਵਾਰੋ, ਔਰ ਇੱਕ ਐਸਾ ਵਾਤਾਵਰਣ ਬਣਾ ਕੇ ਅਸੀਂ ਕਰਮ ਕਰੋ ਜਿਹਨੂੰ ਲੋਕ ਦੂਸਰੇ ਸਾਡੇ ਯਾਦ ਕਰਨ ਕਿ ਆਹ ਔਰਤ ਸੀ ਜਿਹੜੀ ਫਲਾਨੀ ਕਰ ਗਈ। ਇਸ ਲਈ ਮੈਂ ਇਹਨਾਂ ਸਾਰੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ, ਆਪਣੀਆਂ ਬੱਚੀਆਂ ਨੂੰ ਕਹਿਣਾ ਚਾਹੁੰਦੀ ਹਾਂ, ਕਿਸੇ ਵੀ ਫੀਲਡ ਵਿੱਚ ਹੈਗੀ ਹਾਂ, ਕਿ ਤੁਸੀਂ ਬਹਾਦਰਾਂ ਦੀ ਤਰ੍ਹਾਂ ਅੱਗੇ ਆਓ। ਅਸੀਂ ਇਹ ਬੇਬੇ ਨਾਨਕੀ ਹੋਈ, ਚਾਹੇ ਰਾਣੀ ਝਾਂਸੀ ਹੋਈ, ਅਸੀਂ ਉਸ ਜਾਤੀ ਦੀਆਂ ਔਰਤਾਂ ਹੈਗੀਆਂ, ਇਹਨਾਂ ਨੂੰ ਅੱਗੇ ਆਉਣਾ ਚਾਹੀਦਾ। ਬਿਲਕੁਲ, ਬਹੁਤ ਵੱਡੀ ਗੱਲ ਅਤੇ ਬਹੁਤ ਹੀ ਸਿੰਪਲ ਸ਼ਬਦਾਂ ਦੇ ਵਿੱਚ ਮੈਮ ਨੇ ਸੁਨੇਹਾ ਦਿੱਤਾ, ਔਰ ਬਹੁਤ ਹੀ ਖੂਬਸੂਰਤ ਸੁਨੇਹਾ ਦਿੱਤਾ। ਜਦੋਂ ਮੈਂ ਅੱਗੇ ਵੀ ਜ਼ਿਕਰ ਕਰਦੀ ਹਾਂ, ਹਰ ਔਰਤ ਨੂੰ ਰੱਬ ਨੇ ਇੱਕ ਬਹੁਤ ਹੀ ਖੂਬਸੂਰਤ ਅਵਤਾਰ ਦੇ ਕੇ ਘੜਿਆ ਹੋਇਆ। ਉਹਦੇ ਵਿੱਚ ਸਹਿਣ ਸ਼ਕਤੀ ਦਿੱਤੀ ਹੈ, ਮਮਤਾ ਦਿੱਤੀ ਹੈ, ਸ੍ਰਿਸ਼ਟੀ ਦੀ ਰਚਨਾ ਹਰ ਔਰਤ ਹੈ, ਮਾਂ ਦਾ ਰੂਪ ਹੈ, ਭੈਣ, ਧੀ, ਹਰ ਕਿਰਦਾਰ ਨੂੰ ਬਖੂਬੀ ਨਿਭਾਉਂਦੀ ਹੈ, ਘਰ ਨੂੰ ਵੀ ਅਤੇ ਆਪਣੀ ਬਾਹਰ ਦੀ ਜ਼ਿੰਮੇਵਾਰੀਆਂ ਨੂੰ ਵੀ। ਅਤੇ ਅੱਜ ਦੀ ਔਰਤ ਹਰ ਸਿਆਸੀ ਪਾਰੀ ਵੀ ਖੇਡ ਰਹੀ ਹੈ ਅਤੇ ਹਰ ਫੀਲਡ ਦੇ ਵਿੱਚ ਮੱਲਾਂ ਵੀ ਮਾਰ ਰਹੀ ਹੈ, ਭਾਵੇਂ ਉਹ ਸਪੋਰਟਸ ਹੋ ਗਿਆ, ਭਾਵੇਂ ਐਸਟ੍ਰੋਨੌਟ ਹੋ ਗਿਆ, ਭਾਵੇਂ ਕੋਈ ਵੀ ਫੀਲਡ ਹੋ ਗਈ, ਹਰ ਦੇ ਵਿੱਚ ਔਰਤ ਸਭ ਤੋਂ ਜ਼ਿਆਦਾ ਅੱਗੇ ਚੱਲ ਰਹੀ ਹੈ। ਸੋ ਇਸ ਤਰੀਕੇ ਦਾ ਆਪਣਾ ਕਿਰਦਾਰ ਨਿਭਾਓ ਕਿ ਤੁਹਾਡੇ ਜਾਣ ਤੋਂ ਬਾਅਦ ਵੀ ਤਾਲੀਆਂ ਦੀ ਗੂੰਜ ਤੁਹਾਡੇ ਲਈ ਹਮੇਸ਼ਾ ਤੁਹਾਡੇ ਕੰਨਾਂ ਦੇ ਵਿੱਚ ਉਹ ਗੂੰਜ ਤੁਹਾਨੂੰ ਸੁਣਾਈ ਦੇਵੇ। ਸੋ ਅੱਜ ਦੇ ਇਸ ਵਰਕੇ ਦੇ ਖਾਸ ਐਪੀਸੋਡ ਵਿੱਚ ਸਾਡੇ ਨਾਲ ਜੋ ਸ਼ਖਸੀਅਤ ਮੌਜੂਦ ਸਨ, ਉਹ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਪਟੇਲ। ਮੈਂ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦਿੰਦੇ ਨੇ। ਅਗਲੇ ਹਫਤੇ ਫਿਰ ਹੋਵਾਂਗੇ ਹਾਜ਼ਰ ਇੱਕ ਹੋਰ ਨਵੀਂ ਸ਼ਖਸੀਅਤ ਦੇ ਨਾਲ। ਤਦ ਤੱਕ ਬਣੇ ਰਹੋ FYI ਮੀਡੀਆ ਦੇ ਨਾਲ। ਮੈਨੂੰ ਇਜਾਜ਼ਤ।